जिमें करमचंद सी उन्होंने वो भी ब्राह्मण से उन्होंने भी कयूब मेरा क्लास फैलो से रंजीत सिंह एक मेरा क्लास फैलो से दिलीप सिंह एक मेरा क्लास फैलो से मफूल अतर एक डॉक्टर का बेटा मेरा क्लास फैलो से। अच्छा वो जड़ा स्कूल है अर्जन दास हाई स्कूल जड़ा तुसी दस रहे उदा कोई नक्शा है जहन दे जिस उन्होंने कहा मालदेव मुसला मैं उठे बदरौ दे छटिया गंडा नाला ब्राह्मण की छत के उ 40-50 सिख आ गए। अच्छा उन्होंने को तलवारा सी नेजे सी कृपाना सी नंगिया मेरी माँ ने उत्ते देखा तो वो कुछ सिख साडा ख्याल है साढ़े पिछले जो गुआढ़ी है ना उन्होंने उन्होंने रोकया भी इन्होंने ना मारे वो जो गुआढ़ी है वो कौन सी वो सिख सी उन्होंने कोई ना याद है। हाँ उनका नाम सरवण सिंह सीगा जी। की नाम दस दोबारा नाम दस दे। सरवण सिंह। सरवण सिंह। अच्छा साडा घर आखिरी सी मुसलमाना दा अगे सिखा दा सी तो लाभ सिंह नंबरदार अब्बाई दा बेली सी आ गया। लाभ सिंह वो आके कहन लगा बुआ खड़काया मास्टर जी जल्दी करो मेरे घर चल चलो तुसी मारे जाओगे तुसी कतल हो जाओगे मैं रोना है मैं बहुत रोना है मैनू आपदे वो मजलूम ना दी वो मेरा मजलूम नौजवान मामा वही और भुखे मरे के किसी गड्डी लाशा ना पड़ी हुई तो विचो खून इस तरह चले जिवें परनाले चो खून चलता है या जिवें ना गन्ने का आ रस नहीं बेलना हुंदा उस नाले च मेरिया तीन कजना डुब के मर गई तो रात का 2 बजे के टाइम भी पैर किथे रख दिए भी किसी के पेट से किसी के ढिड से किसी के मूँह से किसी के लक से ना आवे तो पैर जमीन पर आवे कोई जमीन खाली मिले ना इन लाशों में और तकरीबन 1-2 मील ऐसी कैफियत सी बहरहाल जी फिर असं चलते चलते ना डॉक्टर साहब हैड गंडा सिंह के पोस्ट पर पहुँच गए। असी जिमें अंगारे चैनल ते उन्हां लोगां दे नाल मुलाकात करदे हां जिन्हां ने संताली दे दुख नूं हंडाया भी है और उस तो बाद उन्हां सारियां चीज़ां नूं अपनी अखां दे नाल वेख्या भी है और ये वो लोग ने कि जिहड़े उस दुख नूं बयान करदिआं होइआं चाहुंदे भी यही है कि वह वेला किसी तरह फिर वापस आ जाए अपने असल इलाकियां नूं वापस चले जाइए उत्थे जा के अपनिया माँ प्यो दियाँ कबरां नूं वेखिए ते कोई एक बंदे दी कहानी नहीं दी ये उन्हां लखां लोकां दियाँ कहानियां दी नुमाइंदगी करदे ने जिहड़े इधरों उधर ते उधरों इधर आए ने ते अज असीं इहो जी एक मुलाकात दे नाल हाज़र होए हाँ अज साडे नाल जिहड़े साडे मोहतरम उस्ताद मौजूद ने ये इन्हां दी कहानी है तो सारयां दी इक्को कहानी है लेकिन उस कहानी दे विच एक नवी गल ये है कि इन्हां ने किवें अपना वो जिहड़ा सिफर तो सफ़र शुरू किया सी दा वो सिफर तो लैके फिर पौड़ी दी उस आखरी डंडे ते तालीम दे पहुँचे बहुत सारे शागिरदां नूं जिहड़ा है तालीम दित्ती अपने इलम दे नाल लोगों नूं एक आने वाला रस्ता जिहड़ा सी वह विखाया सिर्फ यही हवाला नहीं इन्हां दा बतौर उस्ताद फिर यह कई हाई स्कूलों के हैडमास्टर रहे ने उत्थे नवे इन्हां ने पैटर्न सैट किए जदीद तालीम का एक जिहड़ा नवा एक तसव्वुर दिता है फिर इन्हां दी कहानी इत्थों तक ही नहीं मुक जाती ये वो भी लोग ने कि क्योंकि हर पढ़िया लिखा बंदा जिहड़ा है अंदरों जिहड़ा एक हसास बहुत हुंदा और हसास जेन जिहड़ा है वो कोशिश करता है कि अपने मुशाहदे नूं लफ्ज़ां दा रूप दे ते हाल ही दे विच इन्हां दी किताब हिजरत की कहानी इन्हां ने लिखी है और वो किताब जिहड़ी है मैं तुहानूं दिखा रहा है यह किताब ने उस्ताद मोहतरम दी और ये वो सफ़रनामा है ये हिजरतनामा है जिहड़ा उन्हां ने अपने जुबानी जिहड़ा लिखिया है और उन्हां तजर्बियां नूं अपने वाकियात नूं इहदे विच कलमबंद कीता है। तो इस तो अलावा जिथे हुण असीं मौजूद हैं ये चीचा वतनी का इलाका है बाबू टाउन उत्थे मौजूद ने और इन्होंने लोग जड़े ने आसे पासे की गवाही देंदे ने कि समाजी खिदमतगार भी ने और लोगों की ये मदद करते ने
लोगों के काम आते ने ये तो मैं कहना कि यह सारा कुछ जोड़ा है वह तलख यादा ने या वो तजर्बे ने जिन्हें इन्हें अपने जिसम से हंडाया वा उन्हें सख्तियां उन्होंने ही इन्हों के अंदर इस तरह की एक नरम दिल जी शख्सियत पैदा की। आओ अज इन्हों के नाल मिलते हैं एक ऐसी कहानी कि जी हमेशा सानू याद रहेगी और मैं गुजारिश करता वा सारे साढ़े नाजरीन जोड़े देख रहे हैं कि ये कहानी जी है तुसी आखिर तक सुननी है क्योंकि बड़ी दिलचस्प कहानी है। बचपन तो लैके हुण तक जिहड़ा इन्हां दा सफ़र है किहड़ियां-किहड़ियां यादां इन्हां दे कोले ने माँ प्यो दीआं यादां किहड़ियां ने अपनी तालीम दीआं यादां किहड़ियां ने मुलाज़मत दीआं यादां किहड़ियां ने सारियां असीं देखांगे ते आओ अज मुलाकात करदे हां। अस्सलामु अलैकुम उस्ताद जी। वालेकुम सलाम। की हाल है जी? ठीक हो? खैरियत है? अलहम्दुलिल्लाह डॉक्टर साहब। ते सब तो पहले तो असीं तुहाडा शुक्रिया अदा करदे हां कि तुसीं टाइम दित्ता सानूं और इस उम्र दे विच वी माशाअल्लाह जिवें असीं हुण थल्लों पौड़ियां चढ़ के कोठे दे उत्ते आए तुहाडे इस कमरे दे विच ते मैनूं एवें लगा जिवें एक नौजवान मुंडा जिहड़ा पौड़ियां चढ़ रहा होवे ते माशाअल्लाह सेहत 90 साल दी उम्र दे विच वी बड़ी ठीक है। ते सब तो पहले ते मैं तुहाडे अपने मूँहों सुनना चाहां कि तुहाडा नाम की है? डॉक्टर साहब अपना नाम दसण तों पहलां जिस तरह तुसीं मेरा तारुफ कराया है जिस तरह तुसी मेरी हौसला अफजाई की है और इस फकीर हकीर बंदे के दर गरीब फाना से तुसी तशरीफ लाए हो इंटरव्यू वास्ते और वो मालूमात हासिल करने वास्ते और हिजरत दियाँ वो गल्लां सुन वास्ते मैं थोड़ा बहुत शुक्रगुजार हाँ और मार शौकत साहब जिहड़े थोनू लियाए है और जो कुछ मैं थोनू दस रहा हाँ बिल्कुल हकीकत चश्मदीद नहीं बल्कि अपने ते गुजरिया हुई गल्लां मैं थोनू दसांगा। मैं उस वेले 8वीं जमात पढ़ता सी। मेरा नाम नज़ीर अहमद है। मेरे वाल दा नाम वाल साहब दा नाम चौधरी गुलजार अहमद है। वह मिडल स्कूल के हेड मास्टर सी और नाल ही एक चक सी कैला उठों ने मिडल स्कूल के हेड मास्टर सी। इस तो इलावा इस तो पहला वो डंड वाले बीमे शाह सराहवा लादू के इन्हां जगह ते वो हेड मास्टर रहे और उस वक्त उन्होंने 20 साल सर्विस सी जिस वाले हिजरत हुई है धर्मकोट शहर से असं रेंदे ये जेड़े तुसी नाम दसे ने पिंडां दे ये धर्मकोट दे आले दुआले दे पिंड हाँ धर्मकोट दे आले दुआले दे पिंड सीगे जी कैला पंडोरी इंडगढ़ बडूवाल मौजगढ़ अमी आला इंडवाला यानी कि बहुत सारे पिंड जिन्हां दे विचों 22 पिंड ऐसे है जेड़े खालिस्तान मुसलमाना दे सी और अक्सरीयत मुसलमाना दी सी उन्होंने बाहिया कहिंदे सी ये इलाका भी पाकिस्तान च आया सी तहसील जीरा पाकिस्तान च आई सी 14 अगस्त सन 1947 जिस वेले ऐलान होया है तो तहसील जीरा ते तहसील फिरोजपुर ये पाकिस्तान सी ते धर्मकोट कट्ठे हुए हिंदू ते सिख ते वालद साहब हर मास्टर पढ़े लिखे आदमी से मुसलमाना की नुमाइंदगी करते सी सारयां दा इजलास होया कि आप अमन कमेटी बनाइए पाकिस्तान बन गया ते आपां ना हिंदू मुसलिम सिख ईसाई आपस में सब भाई भाई आपां हिंदू मुसलमान सिख सारे इवें ही मिल के रहिए जिवें अगे मिल के रहे हैं। वाह। और ये मीटिंग हुई है वालद साहब की सरबराही च दुआ मंगी गई है हिंदू उठ के अपने घर चले गए सिख अपने घर चले गए। कदों की गल है? ये सिर्फ 14 अगस्त की। अच्छा उस दिन की गल है? जुमेरात की गल है। अच्छा जिस दिन अनाउंसमेंट हुई है कि डिस्ट्रिक्ट गुरदासपुर फुल इन पाकिस्तान सारे का सारा पाकिस्तान और तहसील जीरा और तहसील फिरोजपुर ये पाकिस्तान का तो ये अनाउंसमेंट हो गई है तो फिर इस वास्ते अमन कमेटी बनाई गई लेकिन 17 अगस्त को रेड कलफ ने सुरख लकीर खिंच के ये इलाका पाकिस्तान का इंडिया दे दिया। चलो इस कहानी असी फिर अगे टोरांगे थोड़ा जहा असी 14 अगस्त तो हुण पिछे आउने आ अपने बचपन नूं तो याद करो। हाँ जी मैं तुहानूं अर्ज करा मेरी वाला पढ़ी लिखी थी पहली दूसरी तीसरी ये मैं अपनी वालदा कोले धर्मकोट शहर दे विच ही रह के मां कोलों ही पढ़िया मैं स्कूल। अच्छा, नहीं गया। अच्छा
तो जिस वे मैं चौथी च होया तो वालद साहब मैं कैले लिजाण लग पे। मौलवी मोहम्मद यूसुफ साहब मेरे उस्ताद से और उस वे बड़ी ठोस पढ़ाई सी, कच्चे अंक अंक पक्के अंक सूद मुफरत सूद मुरकब। ये केड़े स्कूल दे विच पढ़दे से? गवर्नमेंट लोयल मिडिल स्कूल कैला। अच्छा, कैला दे विच तुसी अपने वालद साहब दे नाल जांदे सी? ते चौथी जमात दे विच जाण लगा। वालद साहब रोजाना ही आउंदे जांदे सी? रोजाना ही आउंदे जांदे। केड़ी शहर ते जांदे सी? ओ साइकिल ते जांदे सी, कदे पैदल जांदे सी। अच्छा, क्योंकि फासला सिर्फ 2 मील सी। ते रस्ते दे विच इक वड्डी सारी नहर सी, ओ नहरी इलाका नहीं सी, चाही इलाका सी। नहर किते अगे बीकानेर वल चली जांदी सी, तो उस नहर नूं अबूर करना बड़ा मुश्किल सी। ते वालद साहब इधर ते उधर दो बड़े दरख्तां दे मुढ़ गड के उन्हां नाल नारियल दा रस्ता बंधे सी। अच्छा, तो नारियल दे रस्ते नूं फड़ के उस नहर नूं क्रॉस कीता जांदा सी। ते अब्बा जी मैनूं वी गोडी अपने कंधां ते बाह के ते उस रस्ते नाल अबूर कर जांदे सी। साइकिल वी आपदा अबूर कर जांदे सी। फिर जिस वे माइया ने भैणा ने गुजरना हुंदा सी, बंदे पासे हो जांदे सी, ते ओह अपना जेर जामा ला के ओह वी अबूर कर जांदे सी, पार करके उहनूं पहन लैंदे सी। ओह नहर सी सिर्फ सिर्फ 2-1.5 मील दा फासला सी कैला। उत्थे मैं चौथी च पढ़िया है मौलवी मोहम्मद यूसुफ साहब कोल। फिर साडा प्राइमरी दा इम्तिहान होया, ते चौधरी बजरदीन ADI ने साडा इम्तिहान लिया। उहनें कहा, काका तू अपने दर्रे जाणदा? मैं कहा, दर्रा गोमल टोची बुलवान मैं सारे दसे। कहने लगे, तू पंजाब दे दरिया दस सकदा? मैं कहा, सतलुज ब्यास रावी चनाब पंज दरिया। कहने लगे, जे तू दक्कन दे दरिया दस देवे ना, फिर असीं तैनू मन्नांगे वी यू आर ए गुड स्टूडेंट, यू आर एन इंटेलीजेंट स्टूडेंट। मैं कहा जी, महानदी गोदावरी कृष्णा कावेरी नर्मदा तापती, 6 दरिया, महानदी गोदावरी कृष्णा कावेरी नर्मदा तापती गंगा गोदावरी, तुसीं बहुत ताली मसल करोगे, तुहाडे बड़े अच्छे नसीब होणगे। उन्होंने मैनूं दुआ दित्ती, वालद साहब मेरे कोल खड़े सीगे। फिर मैं जी उहदे चो पास हो गया, चौथी चो। पंजवीं च मैं ADI स्कूल दाखला लिया, यानी धर्मकोट आ गया। धर्मकोट तां घर ही साडा, धर्मकोट स्कूल है ही उत्थे सी, सर्कुलर रोड दे उत्ते साडा घर सी। अच्छा, ते सर्कुलर रोड जिहड़ी उह साडा जिहड़ा शहर सी ना धर्मकोट, वाल सी। वाल दा मतलब उहदे इर्द गिर्द फसील सी, जिवें लाहौर दे गिर्द गिर्द पुराने सी। उहदे 4 दरवाजे सी धर्मकोट दे, धर्मकोट दे। अच्छा, इक वड्डे खाने वाला दरवाजा, इक पंडोरी दरवाजा, इक बड्डू वाला दरवाजा, इक नूरपुर दा दरवाजा। अच्छा, इहनां 4 दरवाजयां चों ही शहर च वड़िया जा सकदा सी, निकलिया जा सकदा सी, होर कोई रस्ता नहीं सी। पूरी फसील सी ते पूरी फसील सीगी, लेकिन किसे जगह ते टहगी सी, किसे जगह ते हैगी सी, लेकिन सारे ही मकान छोटियां इट्टां दे सी। दो 3 मरला मकान सी, बालकोनिया या जेडे अपने आप आउण लगदे, अगे करदे आ थोड़ा जिहा एक्सटेंशन करदे, ओह लकड़ी दा काम ही सी सारा। तां उहदा जिहड़ा फर्श सी धर्मकोट दा, ओह वी छोटियां इट्टां दा सी। अच्छा, ते उस वेले कोई वाटर पंप वगैरह नहीं सी हुंदे, नलके भी नहीं सुटदे, खूहियां मुश्तरका हुंदियां सी। दो घरां दी खूही आ, अद्धी उधर आ, अद्धी उधर आ, उत्तों दीवार है, चाहे वह मुसलमानां दे घर है, चाहे वह हिंदुआं दे घर है। ਕਿੰਨੀ ਕੁ ਆਬਾਦੀ ਉੱਥੇ ਮੁਸਲਮਾਨਾਂ ਦੀ ਸੀ? ਮੇਰਾ ਖਿਆਲ ਆ ਉਸ ਵੇਲੇ ਆਬਾਦੀ ਜਿਹੜੀ ਆ ਨਾ, ਮੈਂ ਤਾਂ ਕਹਿੰਦਾ ਉਸ ਵੇਲੇ ਆਬਾਦੀ 20,000 ਸੀਗੀ ਟੋਟਲ ਆਬਾਦੀ ਉਸ ਵੇਲੇ, ਜਿਹਦੇ ਵਿੱਚ ਅੱਧ ਤੋਂ ਜ਼ਿਆਦਾ ਮੁਸਲਮਾਨ ਸੀ। ਲੇਕਿਨ ਬਾਅਦ 'ਚ ਇੱਕ ਸਿੱਖ ਸੁਖਪ੍ਰੀਤ ਨੇ ਮੈਨੂੰ ਦੱਸਿਆ ਵੀ ਆਬਾਦੀ ਜਿਹੜੀ ਆ ਨਾ 15,000 ਸੀ, 20,000 ਨਹੀਂ ਸੀ। ਤਾਂ ਹੋ ਸਕਦਾ ਮੈਂ ਅੰਦਾਜ਼ਾ ਹੀ ਕੀਤੀ ਹੈ। ਹਾਂਜੀ, ਮੈਂ ਜਿਸ ਵੇਲੇ ਫਿਰ ਜੀ ਗਿਆ ਹਾਈ ਸਕੂਲ 'ਚ ਦਾਖਲ ਲਈ, ਕੁੰਦਨ ਲਾਲ ਹੈ ਮਾਸਟਰ ਸੀ। ਆ ਵੀ ਬੇਟਾ ਕੀ ਗੱਲ ਹੈ, ਪੜ੍ਹੇਗਾ? ਹਾਂਜੀ, ਉਹਨਾਂ ਨੇ ਜੀ ਮੈਨੂੰ ਲਿਖਤਾ ਐਡਮਿਟ। ਮੈਂ ਪੰਜਵੀਂ 'ਚ ਦਾਖਲ ਹੋ ਗਿਆ। ਮਾਸਟਰ ਮੂਲ ਚੰਦ ਜੀ ਇੱਕ ਹਿੰਦੂ ਸੀ। ਅੱਛਾ, ਉਹਨਾਂ ਨੇ ਫਿਰ ਸਾਨੂੰ ਜਿਹੜਾ ਨਾ ਪੰਜਵੀਂ 'ਚ ਅੰਗਰੇਜ਼ੀ ਪੜ੍ਹਾਈ ਅਤੇ ਬਹੁਤ ਮਿਹਨਤ ਕੀਤੀ। ਅੱਛਾ, ਉਹਨਾਂ ਨੇ ਜਿਹੜਾ ਜੀ ਨੈਲਸਨ ਇੰਗਲਿਸ਼ ਰੀਡਰ ਇੱਕ ਕਿਤਾਬ ਸੀ ਜਿਹੜੀ 5th ਤੋਂ ਸ਼ੁਰੂ ਹੁੰਦੀ ਸੀ, ਔਰ ਇਸ ਤਰੀਕੇ ਨਾਲ ਸਮਝਾਉਂਦੇ ਸੀਗੇ। ਇੱਕ ਤੁਹਾਨੂੰ ਲਤੀਫਾ ਸੁਣਾਉਣਾ ਹੈ। ਮਾਸਟਰ ਮੂਲ ਚੰਦ ਜੀ ਕਹਿਣ ਲੱਗੇ, ਮਾਈ ਹੈਡ ਮੇਰਾ ਸਿਰ, ਮਾਈ ਹੈਡ ਮੇਰਾ ਸਿਰ। ਤੋ ਇੱਕ ਸਿੱਖ ਸੀਗਾ, ਉਹ ਘਰ ਜਾ ਕੇ ਸਭ ਯਾਦ ਕਰਨ ਲੱਗ ਪਿਆ, ਮਾਈ ਹੈਡ ਮਾਸਟਰ ਜੀ ਕਾ ਸਰ, ਮਾਈ ਹੈਡ ਮਾਸਟਰ ਜੀ ਕਾ ਸਰ। ਉਹਦਾ ਪਿਓ ਕਹਿਣ ਲੱਗਾ, ਬੇਵਕੂਫਾ, ਮਾਈ ਹੈਡ ਮੈਨੂੰ ਮੇਰਾ ਸਿਰ ਹੈ,
अच्छा बा, माई है डब्बे का सर, माई है डब्बे का सर, माई है डब्बे का सर। अब अम्मा आई हुए फिर बेवकूफा, चलो फिर तू अब बिना सिर कही है ना, मेरा सिर का है। अच्छा जी अम्मी का सर। एनी हाउ उन्हें दी सिस्टर ब्रदर जिन्ने भी आए ये ने सारे ओ चक्कर च पै गया। जिसने उसे सवेरे जाके सब सुनाया, हाँ भाई माई हेड मैंने कहना कही आपा का सर नहीं जी, वो अब्बा जी का सर, अम्मी का सर, थोड़ा सर। कहना मैं क्या करूँ, यानी इन्होंने ना ये प्रोनाउंस जो है इस तरीके से समझाए कि भी अपने सर को हाथ लगा कर मतलब एक अमली तरीके दे नाल चीजां जड़ियां समझाइयां जांदे, प्रैक्टिकली समझाइयां जांदे। अच्छा बड़े स्पेलिंग यार। फिर असी हो गए जी अपने पंजवीं चों छेवीं च, छेवीं च करमचंद सी उन्होंने भी ब्राह्मण सी, उन्होंने भी कयूम मेरा क्लास फैलो सी, रंजीत सिंह एक मेरा क्लास फैलो सी, दिलीप सिंह एक मेरा क्लास फैलो सी, मफजूल अत्तर एक डॉक्टर का बेटा मेरा क्लास फैलो सी, एक मम्मन शरीफ मेरा क्लास फैलो फोट हो गया, एक मम्मन यासीन मेरा क्लास फैलो सी जरा अमेरिका जाके साइंस टीचर लगा। अच्छा उस जमाने के असं जिन्हें भी क्लास जो कुछ सिखा और हिंदुआ के नाम दसे ने ਇਹਨਾਂ ਦਾ ਪਤਾ ਕਿ ਕਿਹੜੇ ਪਿੰਡਾਂ 'ਚ ਆਉਂਦੇ ਸੀ? ਹਾਂ ਜਿਹੜਾ ਸੀ ਨਾ ਜੀ ਰਣਜੀਤ ਸਿੰਘ ਉਹ ਬੱਡੂ ਵਾਲਾ ਹੁੰਦਾ ਸੀ, ਬੱਡੂ ਵਾਲਾ ਹੁੰਦਾ ਸੀ। ਹਾਂਜੀ ਅਤੇ ਕੁਛ ਸਿੱਖਾਂ ਦੇ ਇੱਕ ਦੀਨ ਮੁਹੰਮਦ ਸਾਹਿਬ ਸੀ, ਕੋਈ ਇੱਕ ਹੋਰ ਰਣਜੀਤ ਸਿੰਘ ਸੀ, ਉਹ ਹਿੰਦਗੜ੍ਹ ਦੇ ਸੀਗੇ, ਕੋਈ ਮੌਜ ਗੜੋਂ ਦੇ ਸੀ। ਇਹ ਹਿੰਦਗੜ੍ਹ ਜਿਹੜਾ ਨਾ ਮੁਸਲਮਾਨਾਂ ਦਾ ਪਿੰਡ ਨਹੀਂ ਸੀਗਾ, ਇਹ ਮਿਲੇ ਜੁਲੇ ਹਿੰਦੂਆਂ ਅਤੇ ਸਿੱਖਾਂ ਦਾ ਸੀਗਾ। ਅਤੇ ਲੇਕਿਨ ਜਿਹੜੇ ਬਾਕੀ ਪਿੰਡ ਹੈ ਨਾ ਇੱਧਰ ਮੌਜਗੜ ਪੰਡੋਰੀ ਵਗੈਰਾ, ਇਹ ਸਾਰੇ 100% ਮੁਸਲਮਾਨਾਂ ਦੇ ਸੀ। ਤਾਂ ਪਰ ਮੈਂ ਤੁਹਾਨੂੰ ਦੱਸ ਰਿਹਾ ਕਿ ਸੱਤਵੀਂ ਦੇ ਵਿੱਚ ਫਿਰ ਇੱਕ ਮਟਕਾ ਰਾਮ ਵੀ ਸਾਡੇ ਟੀਚਰ ਸੀ, ਅੱਠਵੀਂ ਦੇਵਰਾਜ ਸੀ, ਔਰ ਉਸ ਵੇਲੇ ਇੰਗਲਿਸ਼ ਰੀਡਰ ਨੈਲਸਨ ਇੰਗਲਿਸ਼ ਰੀਡਰ ਪਾਰਟ 4 ਜਿਹੜਾ ਪੰਜਵੀਂ ਛੇਵੀਂ ਸੱਤਵੀਂ ਅੱਠਵੀਂ ਉਹ ਸਾਨੂੰ ਉਹਨਾਂ ਨੇ ਪੜ੍ਹਾਈ। ਸਾਨੂੰ ਟੈਂਸ ਉੱਥੇ ਹੀ ਆ ਗਏ ਸੀ ਸਾਰੇ ਸਾਰੇ ਟੈਂਸ। ਫਿਰ ਸਾਡਾ ਫਿਕਰੇ ਉਹ ਮੇਰਾ ਗੋਲ ਦੋ ਹਿੰਦ ਮਾਈ ਫਾਸਟ ਪੈਨ ਆਜ ਇਟ ਇਜ਼ ਕਲੋਡੀ ਟੂਡੇ, ਯਾਨੀ ਇਹ ਫਿਕਰੇ ਤਰਜਮੇ ਨੇ ਸਾਨੂੰ ਉਹਨਾਂ ਨੇ ਕੋਈ 50 ਫਿਕਰੇ ਜ਼ੁਬਾਨੀ ਯਾਦ ਕਰਾ ਦਿੱਤੇ ਸੀ। ਅੱਛਾ ਉਹ ਜਿਹੜਾ ਸਕੂਲ ਹੈ ਅਰਜਨ ਦਾਸ ਹਾਈ ਸਕੂਲ ਜਿਹੜਾ ਤੁਸੀਂ ਦੱਸ ਰਹੇ ਉਹਦਾ ਕੋਈ ਨਕਸ਼ਾ ਹੈ ਜ਼ਿਹਨ ਦੇ ਵਿੱਚ ਤੁਹਾਡੇ? ਹਾਂ ਉਹਦਾ ਨਕਸ਼ਾ ਇਹ ਅਜੇ ਵੀ ਉਹ ਗਰਾਊਂਡ ਉਹ ਸਕੂਲ ਜਿਹੜਾ ਸੀ ਨਾ ਜੀ ਉਹ ਮੇਰਾ ਖਿਆਲ ਹੈ 1, 2, 3, 4, 5 ਏਕੜ ਤੋਂ ਜ਼ਿਆਦਾ ਦੇ ਏਰੀਏ ਦੇ ਵਿੱਚ ਸੀ। ਔਰ ਅਰਜਨ ਦਾਸ ਕੋਈ ਹਿੰਦੂ ਸੀ, ਉਹ ਦੋ ਭਾਈ ਸੀ, ਇੱਕ ਭਗਤ ਰਾਮ ਸੀ, ਇੱਕ ਅਰਜਨ ਦਾਸ ਸੀ। ਅਰਜਨ ਦਾਸ ਨੇ ਉਹ ਸਕੂਲ ਬਣਾਇਆ ਔਰ ਉਹਦੇ ਵਿੱਚ ਬਲਾਕਸ ਸੀ, ਪਹਿਲਾਂ ਇੱਕ ਕਾਰਪੈਂਟਰੀ ਸੀ, ਉਹਦੇ ਵਿੱਚ ਉਹ ਆਪਣਾ ਲੱਕੜੀਆਂ ਚੀਰਨਾ, ਕਲਮਦਾਨ ਬਣਾਉਣਾ। ਅੱਛਾ ਸਿਖਾਇਆ ਜਾਂਦਾ ਸੀ? ਹਾਂ ਕਾਰਪੈਂਟਰੀ। ਅੱਛਾ ਇਹ ਲਾਜ਼ਮੀ ਸੀ ਹਰ ਤਾਲਬੇ ਵਾਸਤੇ ਥੋੜ੍ਹੀ ਬਹੁਤ ਕਾਰਪੈਂਟਰੀ ਸਿੱਖਣੀ। ਫਿਰ ਇੱਕ ਹੋਰ ਸਾਡੇ ਬੈਂਡ ਮਾਸਟਰ ਸੀ, ਉਹ ਥੋੜ੍ਹਾ ਜਿਹਾ ਬੰਸਰੀ ਦਾ ਵੀ ਵਜਾਉਣ ਦਾ ਸੁਣ। ਵਾਹ ਵਾਹ ਵਾਹ। ਔਰ ਉਹ ਉਸ ਆ ਜਾਵੇ ਛੋਰ ਹੁਆ, ਆ ਜਾਵੇ ਛੋਰ ਹੁਆ, ਮਿੱਠੀ ਮਿੱਠੀ ਬੰਸਰੀ ਸੁਣਾ, ਆ ਜਾਵੇ ਛੋਰ ਹੁਆ। ਇਹ ਉਹਨਾਂ ਨਾਲ ਉਹਨਾਂ ਦਸਵਾਰ ਦੀ ਫਸਟ ਲੈਸਨ, ਇਹ ਉਹਨਾਂ ਦਾ ਪਹਿਲਾ ਸਬਕ ਸੀ ਬੈਂਡ ਮਾਸਟਰ ਦਾ। ਫਿਰ ਉਸ ਤੋਂ ਬਾਅਦ ਕਲਾਸਾਂ ਸ਼ੁਰੂ ਹੋ ਜਾਂਦੀਆਂ। ਸਾਡੀ ਸਵੇਰ ਨੂੰ ਹੁੰਦੀ ਸੀ ਮੋਰਨਿੰਗ ਅਸੈਂਬਲੀ, ਮੋਰਨਿੰਗ ਅਸੈਂਬਲੀ ਦੇ ਵਿੱਚ ਇੱਕ ਪਾਸੇ ਹਿੰਦੂ ਸਿੱਖ ਮੁਸਲਮਾਨ ਸਾਰੇ ਰਲ ਕੇ ਖੜੋ ਜਾਂਦੇ ਸੀ। ਇੱਕ ਬੈਂਡ ਮਾਸਟਰ ਸੀ, ਉਹ ਇੱਕ ਪਾਈਪ ਜਿਹਾ ਉਹਨੂੰ ਪਤਾ ਨਹੀਂ ਕੀ ਕਹਿਣਾ ਚਾਹੀਦਾ, ਉਹ ਵਜਾਉਂਦੇ ਸੀ ਅਤੇ ਫਿਰ ਅਸੀਂ ਉੱਥੇ ਦੁਆ ਕਹਿੰਦੇ ਸੀ, ਫੂਲ ਨਾ ਜਾਣਾ ਪ੍ਰਭੂ ਮੈਂ ਹੂੰ ਦੀਵਾਨਾ ਤੇਰਾ, ਉਲਫਤ ਕੀ ਸ਼ਮਾ ਤੂੰ ਹੈ ਮੈਂ ਹੂੰ ਪਰਵਾਨਾ ਤੇਰਾ। ਅਸੀਂ ਮੁਸਲਮਾਨਾਂ ਨੇ ਕਹਿਣਾ ਵੀ ਅਸੀਂ ਤਾਂ ਪ੍ਰਭੂ ਨਹੀਂ ਕਹਿਣਾ, ਪ੍ਰਭੂ ਤਾਂ ਇਹ ਹਿੰਦੂ ਕਹਿੰਦੇ ਆ, ਅਤੇ ਅਸੀਂ ਤਾਂ ਕਹਿਣਾ ਭੁੱਲ ਨਾ ਜਾਣਾ ਮੌਲਾ ਮੈਂ ਹੂੰ ਦੀਵਾਨਾ ਤੇਰਾ, ਉਲਫਤ ਕੀ ਸ਼ਮਾ ਤੂੰ ਹੈ ਮੈਂ ਹੂੰ ਪਰਵਾਨਾ ਤੇਰਾ। ਲੇਕਿਨ ਬਾਅਦ 'ਚ ਅਹਿਸਾਸ ਹੋਇਆ ਵੀ ਸਾਨੂੰ ਇਹ ਵੀ ਨਹੀਂ ਸੀ ਕਹਿਣਾ ਚਾਹੀਦਾ, ਕਿਉਂਕਿ ਮੌਲਾ ਤਾਂ ਭੁੱਲਦਾ ਹੀ ਨਹੀਂ, ਉਹ ਤਾਂ ਭੁੱਲਣ ਵਾਲੀ ਜਾਤ ਹੀ ਨਹੀਂ। ਜੇ ਅਸੀਂ ਇਹ ਸਮਝਦੇ ਵੀ ਇਹ ਵੀ ਅਸੀਂ ਗੁਨਾਹ ਕਰ ਰਹੇ ਹਾਂ ਵੀ ਅੱਲਾਹ ਤਾਲਾ ਤਾਂ ਭੁੱਲਦਾ ਨਹੀਂ, ਉਹ ਤਾਂ ਇੰਨਾ ਕਾਲੀਮਨ ਬਸੀਰ ਹੈ ਔਰ ਹਰ ਚੀਜ਼ 'ਤੇ ਕਾਦਰ ਹੈ। ਬਹਰਹਾਲ ਇਹ ਫਿਰ ਵੱਡੇ ਹੋ ਕੇ ਅਹਿਸਾਸ ਹੋਇਆ ਵੀ ਅਸੀਂ ਉਹ ਗਲਤ ਦੁਆ ਪੜ੍ਹਦੇ ਹਾਂ। ਅੱਛਾ ਇਹ ਤਾਂ ਚਲੋ ਆਪਣਾ ਸਾਰਾ ਤੁਸੀਂ ਸਕੂਲ ਦਾ ਆਪਣਾ ਦੱਸਿਆ, ਉਸਤਾਦਾਂ ਦੇ ਬਾਰੇ ਦੱਸਿਆ, ਆਪਣੇ ਕਲਾਸ ਫੈਲੋ ਬਾਰੇ ਦੱਸਿਆ। ਜਦੋਂ ਸਕੂਲੋਂ ਆਉਂਦੇ ਸੀ ਤਾਂ ਕੋਈ ਖੇਡ ਮਲਣ ਦਾ ਵੀ ਪ੍ਰੋਗਰਾਮ ਹੁੰਦਾ ਸੀ? ਹਾਂ ਮੈਂ ਇੱਕ ਤੁਹਾਨੂੰ ਦੱਸ ਗਿਆ, ਸਕੂਲ ਦੇ ਨਾਲ ਇੱਕ ਬੋਰਡਿੰਗ ਹਾਊਸ ਸੀ, ਬੋਰਡਿੰਗ ਹਾਊਸ ਫਾਰ ਮੁਸਲਿਮ ਅਤੇ ਬੋਰਡਿੰਗ ਹਾਊਸ ਫਾਰ ਹਿੰਦੂ, ਔਰ ਉਹਨਾਂ ਦੇ ਇੱਕ ਇਸ ਤਰ੍ਹਾਂ ਦਾ ਸੀਗਾ ਉਹ ਕਿ ਜਦੀਦ ਜਿਹਾ ਕਿ ਇੱਕ ਬੈੱਡ ਦੇ ਉੱਤੇ ਦੂਜਾ ਬੈੱਡ, ਸੀੜੀਆਂ ਚੜ੍ਹਦੀਆਂ। ਉਹ ਮੈਂ ਸਿੰਧੂਆਂ ਦਾ ਲੱਗਦਾ ਸੀ, ਮੁਸਲਮਾਨਾਂ ਦਾ ਲੱਗਦਾ ਸੀ, ਔਰ ਉਹ ਰਿਹਾਇਸ਼ ਪਜ਼ੀਰ ਦੂਰ ਦੇ ਪਿੰਡੇ ਲੋਕ ਉਹ ਪਿੰਡਾਂ ਦੇ ਉੱਤੇ ਰਹਿੰਦੇ ਸੀ।
ਅਤੇ ਦੂਸਰੇ ਹੈ ਕਿ ਬੜੇ ਗਰਾਊਂਡ ਸੀ ਵੱਡੇ ਵੱਡੇ, ਲੇਕਿਨ ਮੈਂ ਤਾਂ ਕਮਜ਼ੋਰ ਜਿਹਾ ਅੱਠਵੀਂ ਦਾ ਇੱਕ, ਮੈਂ ਇੱਕ ਸਮਝ ਲਓ ਕਿ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਮੇਰਾ ਪੁੱਤ ਵੀ ਹੈ ਅਤੇ ਮੇਰੀ ਧੀ ਵੀ ਹੈ। ਅੱਛਾ ਅੱਛਾ, ਉਹ ਕਿਵੇਂ? ਹਾਂ ਹਾਂਜੀ, ਮੇਰਾ ਛੋਟਾ ਭਾਈ ਬਸ਼ੀਰ ਆ, ਉਹਨੂੰ ਖਲੰਡਰਾ ਸੀ, ਬਾਹਰ ਨਿਕਲ ਜਾਂਦਾ ਸੀ, ਸ਼ਰਾਰਤਾਂ ਕਰਦਾ ਸੀ, ਲੜ ਕੇ ਆ ਜਾਂਦਾ ਸੀ, ਕਿਸੇ ਨੂੰ ਕੁੱਟ ਕੇ ਆ ਜਾਣਾ, ਕਿਸੇ ਕੋਲ ਕੁੱਟ ਕਾ ਕੇ ਆ ਜਾਣੀ, ਮਰਹੂਮ ਅੱਲਾ ਉਹਨਾਂ ਨੂੰ ਜਾਂਦਾ ਸੀ, ਮੇਰੇ ਉਹਨਾਂ ਦਾ ਵੀ ਇੰਟਰਵਿਊ ਆਫੋਟ ਹੋ ਗਿਆ। ਮੈਂ ਤਾਂ ਮੀਕ ਮਾਇੰਡਡ ਸੀਗਾ ਬਿਲਕੁਲ ਹੀ, ਅਤੇ ਮੈਂ ਆਪਣੇ ਘਰ, ਮੇਰੀਆਂ ਚਾਰ ਭਾਈ ਫੌਟ ਹੋਏ, ਬੜੀ ਭੈਣ ਫੌਟ ਹੋਈ, ਮੇਰੀ ਮਾਂ ਕਮਜ਼ੋਰ ਜੀ ਸੀ, ਮੇਰੀ ਉਸਤਾਦ ਵੀ ਸੀ, ਉਹਨੇ ਮੈਨੂੰ ਪੜ੍ਹਾਇਆ ਵੀ ਸੀ। ਇੱਕ ਮੈਂ, ਇੱਕ ਸੂਫੀ ਬਸ਼ੀਰ ਮੇਰਾ ਛੋਟਾ ਭਾਈ ਜਿਹੜਾ ਫੌਟ ਹੋ ਗਿਆ, ਇੱਕ ਹਸਨ ਛੋਟਾ ਜਿਹੜਾ ਇੱਥੇ ਆਇਆ, ਉਹ ਵੀ 70-71 ਸਾਲ ਦੀ ਉਮਰ 'ਚ ਫੌਟ ਹੋ ਗਿਆ। ਤਾਂ ਮੈਂ ਆਪਣੇ ਕਿੰਨਾ ਲੈਂਦੇ, ਨਲਕੇ 'ਚੋਂ ਪਾਣੀ ਲਿਆ, ਆਟਾ ਗੁਣ, ਤਾਂ ਸੰਬਰ, ਮਾਂ ਦੇ ਨਾਲ ਕੰਮ ਕਰਾਉਣਾ, ਮਾਂ ਦੇ ਨਾਲ ਕੰਮ। ਅੱਛਾ, ਪੂਰਾ ਬੜਾ ਤੇਜ਼ ਸੀ ਤੁਹਾਡਾ ਮਾਂ ਦੇ ਨਾਲ? ਬਸ ਉਹ ਬੇਗਾ ਇਹ ਤੇ ਕੀ ਸੀਗਾ, ਅੱਲਾ ਜਾਣੇ ਕੋ, ਮੇਰੀ ਅੱਲਾ ਪਾਕ ਨੇ ਨੇਚਰ ਹੀ ਇਹ ਬਣਾਈ ਸੀ। ਅੱਛਾ, ਕਿ ਮੈਂ ਆਪਣੀ ਦੁਨੀਆ ਹੀ ਮਾਂ ਨੂੰ ਸਮਝਦਾ। ਵਾਹ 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 ਵਾਹ, ਮੈਂ ਸਮਝਦਾ ਸੀ ਵੀ ਮੇਰੀ ਮੇਰੀ ਆਖਰਤ ਹੀ ਮੇਰੀ ਮਾਂ ਹੈ, ਮੇਰੀ ਦੁਨੀਆ ਹੀ ਮੇਰੀ ਮਾਂ ਹੈ। ਅਤੇ ਮਾਵਾਂ ਤਾਂ ਨਸਾਰ ਹੁੰਦੀਆਂ, ਲੇਕਿਨ ਮੈਂ ਕੁਛ ਬੇਟੇ, ਮਾਵਾਂ ਮਾਵਾਂ ਦੇ ਨਾਲ ਔਲਾਦ ਦਾ ਤੇ ਤਾਂ ਹੁੰਦਾ ਹੈ, ਲੇਕਿਨ ਇਹ ਖਿਆਲ ਰੱਖਣਾ ਕਿ ਮਾਂ ਔਖੀ ਨਾ ਹੋਵੇ ਕੰਮ ਕਰਨਾ। ਨਾ ਨਾ ਬਿਲਕੁਲ, ਉਹ ਤਾਂ ਬਹੁਤ ਘੱਟ, ਬਿਲਕੁਲ ਬਾਹਰ ਨਹੀਂ ਜਾਂਦਾ, ਬਿਲਕੁਲ ਕੋਈ ਗੇਮ ਨਹੀਂ ਸੀ ਖੇਡਦਾ, ਨਾ ਕੋਈ ਫੁੱਟਬਾਲ, ਨਾ ਵਾਲੀਬਾਲ, ਨਾ ਹਾਕੀ। ਫਿਰ ਉਹ ਗੇਡੀਆਂ ਇੱਕ ਲੱਕੜੀ ਦੀ ਬਾਹਰ ਬੱਚੇ ਖੇਡਦੇ ਹੁੰਦੇ ਸੀਗੇ, ਉਹ ਵੀ ਮੈਂ ਬਾਹਰ ਜਾਂਦਾ ਹੀ ਨਹੀਂ ਸੀ ਮਾਂ ਦੇ ਨਾਲ ਹੀ, ਬਸ ਮੈਂ ਘਰੇ ਹੀ ਰਹਿਣਾ, ਘਰੇ ਹੀ ਪੜ੍ਹਨਾ। ਅਤੇ ਵਾਲਦ ਸਾਹਿਬ ਨੇ, ਮੈਂ ਤਾਂ ਚੌਥੀ 'ਚ ਹੀ ਗਿਆ ਨਾ, ਉਹਨਾਂ ਨੇ ਆ ਕੇ ਕਹਿਣਾ ਪਹਾੜੇ ਸੁਣਾ, ਮੈਨੂੰ ਜਦੋਂ ਪਹਾੜਾ ਭੁੱਲ ਜਾਣਾ ਤਾਂ ਫਿਰ ਮੇਰੇ ਇੱਕ ਅੱਧਾ ਥੱਪੜ ਵੀ ਪੈਣਾ। ਅਤੇ ਉਹ ਪਹਾੜੇ ਵੀ ਉਸ ਵੇਲੇ ਢਾਈਏ ਦਾ, ਸਵਾ ਦਾ, ਪੌਣੇ ਦਾ, ਨਹੀਂ ਨਹੀਂ 25-25, 625-625, ਇਸ ਤਰੀਕੇ ਨਾਲ ਸੀ ਬੜੇ ਦੂਰ ਤੱਕ। ਅਤੇ ਉਹ ਫਿਰ ਨਾ ਉੱਤੇ ਅਜੇ ਤਿੰਨ ਪਹਾੜੇ ਦਿਨ ਲੰਘ ਗਿਆ, ਅਤੇ ਨਜ਼ੀਰ ਅਹਿਮਦ ਅੱਜ ਪੜ੍ਹਿਆ ਨਹੀਂ, ਮਾਂ ਨੇ ਉਹ ਕਹਿ ਦੇਣਾ। ਅਤੇ ਉਹ ਜਦੋਂ ਉਹਨੇ ਤਿੰਨ ਪਹਾੜੇ ਦਿਨ ਲੰਘ ਗਿਆ, ਉਹ ਬਾਈ ਨੂੰ ਪਹਾੜੇ ਦਾ ਚੇਤਾ ਆ ਜਾਣਾ, ਕਹਿਣਾ ਸੁਣਾ। ਬਹਰਹਾਲ ਪ੍ਰੇਮ ਦੇ ਮਾਂ ਬਾਪ ਬਹੁਤ ਸ਼ਫੀਕ ਸੀ, ਬਹੁਤ ਮੁਸ਼ਫਿਕ ਸੀ। ਇਸ ਤਰੀਕੇ ਨਾਲ ਮੈਂ ਅੱਠਵੀਂ ਦੇ ਵਿੱਚ ਪੜ੍ਹਦਾ ਰਿਹਾ, ਮੈਂ ਕਦੇ ਕਿਸੇ ਨਾਲ ਨਾ ਲੜਿਆ, ਨਾ ਕੋਈ ਝਗੜਿਆ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਜੀ, 14 ਅਗਸਤ ਨੂੰ ਅਮਨ ਕਮੇਟੀ ਕਹਿ ਦਿੰਦੀ, 17 ਅਗਸਤ ਨੂੰ ਆਖਰੀ ਰੋਜ਼ ਮੈਂ ਬਰਫ ਲੈਣ ਗਿਆ, ਜਿਹੜਾ ਪਹਿਲਾਂ ਪੰਡੋਰੀ ਦਰਵਾਜ਼ਾ ਉੱਥੇ ਬਰਫ ਵਿਕਦੀ ਹੁੰਦੀ ਸੀ, ਉੱਥੇ ਬਰਫ ਪੈਣਾ, ਅੱਗੇ ਗਿਆ ਉੱਥੇ ਜਾਣਾ, ਅੱਗੇ ਗਿਆ ਉੱਥੇ ਜਾਣਾ, ਮੈਂ 1 ਮੀਲ ਦੂਰ ਚਲਾ ਗਿਆ ਆਖਰੀ ਦਰਵਾਜ਼ੇ 'ਤੇ ਜਿਹੜਾ ਮੋਗੇ ਦਾ ਦਰਵਾਜ਼ਾ, ਕਿਤੇ ਨਾ ਬਾਗ ਸੁਲਤਾਨ, ਉੱਥੇ ਮੈਨੂੰ ਹਨੇਰਾ ਹੋ ਗਿਆ। ਉੱਥੋਂ ਮੈਂ ਵਾਪਸ ਦੌੜਿਆ, ਫਿਰ ਮੈਂ ਦੌੜ ਲਾਈ, ਜਿਸ ਵੇਲੇ ਮੈਂ ਐਨ ਸੈਂਟਰ 'ਚ ਆਇਆ ਨਾ, ਤਾਂ ਉੱਥੇ ਕੋਈ ਹਿੰਦੂ ਗੁੰਡੇ ਖੜ੍ਹੇ ਸੀ, ਉਹ ਕਹਿੰਦਾ ਮੂਸਲਾ ਜਾਂਦਾ, ਥੱਲੋ ਇਹਨੂੰ ਮਾਰ ਦਿਓ ਇਹਨੂੰ, ਯਾਨੀ ਉਸ ਵੇਲੇ ਰੌਲਾ ਪੈ ਗਿਆ ਸੀਗਾ। ਨਹੀਂ, ਸਾਨੂੰ ਨਹੀਂ ਸੀ ਪਤਾ, ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ। ਠੀਕ ਹੈ, ਸਾਨੂੰ ਤਾਂ, ਮੈਂ ਤੁਹਾਨੂੰ ਅੱਗੇ ਦੱਸਦਾ ਵੀ ਜਿਸ ਵੇਲੇ ਮੈਂ ਘਰ ਆ ਗਿਆ ਨਾ, ਲਿਬੜਿਆ ਅਤੇ ਬੜਿਆ, ਉਦੋਂ ਵੀ ਨਹੀਂ ਪਤਾ ਲੱਗਾ ਵੀ ਇਹ ਕੀ ਹੋਇਆ। ਜਿਸ ਵੇਲੇ ਉਹਨਾਂ ਨੇ ਕਿਹਾ ਮਾਰ ਦਿਓ ਮੁਸਲਾ, ਮੈਂ ਉੱਥੇ ਬਦਰੋ ਦੇ ਵਿੱਚ ਛੱਟਿਆ ਹੋਇਆ ਗੰਡਾ ਨਾਲਾ, ਉਹਦੇ 'ਚ ਵੜ ਗਿਆ, 10-15 ਮਿੰਟ ਉਹਦੇ ਚੱਲਦਾ ਰਿਹਾ, ਸਵੇਰੇ ਤੋਂ ਜਾ ਕੇ ਨਿਕਲਿਆ, ਪਸੀਨੋ ਪਸੀਨੇ, ਗਰਮੀ, ਅਗਸਤ ਦਾ ਮਹੀਨਾ, 17 ਤਾਰੀਖ, ਗਾਰਾ ਗੰਦਾ, ਹਾਂਜੀ, ਟੱਟੀ ਪਿਸ਼ਾਬ ਵਾਲਾ। ਉੱਥੋਂ ਨਿਕਲ ਕੇ ਮੈਂ ਦੌੜ ਲਾਈ ਘਰੇ ਗਿਆ, ਤਾਂ ਕਾਫੀ ਹਨੇਰਾ ਹੋ ਚੁੱਕਾ ਸੀ, ਮਾਂ ਬੜੀ ਪਰੇਸ਼ਾਨ ਬੈਠੇ ਸੀ, ਉਹਨੇ ਧੁਆਇਆ, ਪਹਿਲਾਂ ਤਾਂ ਲਿਬੜੇ ਹੋਏ ਨਾਲ ਹੀ ਜੱਫੀ ਪਾਈ, ਆਪਣੇ ਵੀ ਕੱਪੜੇ ਗੰਦੇ ਕੀਤੇ, ਫਿਰ ਮੈਨੂੰ ਨਹਾਇਆ। ਅੱਛਾ, ਉਹਨੂੰ ਵੀ ਨਹੀਂ ਪਤਾ ਲੱਗਿਆ ਵੀ ਕੱਲ੍ਹ ਨੂੰ ਸਾਡੇ ਨਾਲ ਕੀ ਹੋਣੀ ਜੀ, ਵੀ ਜਿਹੜੀ ਨਜ਼ੀਰ ਅਹਿਮਦ ਨਾਲ ਇਉਂ ਹੋਈ ਹੈ ਵੀ ਕੱਲ੍ਹ ਨੂੰ ਸਾਨੂੰ, ਅਸੀਂ ਰਾਤ ਨੂੰ ਸੁੱਤੇ ਹਾਂ ਅਤੇ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ ਸੁਬਹ। 17 ਅਗਸਤ ਦੀ ਗੱਲ ਹੈ, ਇਹ 17 ਅਗਸਤ ਦੀ ਤਰ੍ਹਾਂ, 17 ਅਗਸਤ ਨੂੰ ਹੀ ਤੁਸੀਂ ਹਿਸਟਰੀ ਖੋਲੋ, ਰੈੱਡ ਕਲਫ ਨੇ 17 ਤਰੀਕ ਨੂੰ ਹੀ ਉਹ ਲਕੀਰ ਖਿੱਚੀ ਹੈ, ਜਿਹਦੇ 'ਚ ਤਹਿਸੀਲ ਜ਼ੀਰਾ ਨੂੰ ਕੱਢ ਕੇ ਇੰਡੀਆ ਦੇ ਦੇ ਦਿੱਤਾ ਗਿਆ, ਤਹਿਸੀਲ ਫਿਰੋਜ਼ਪੁਰ ਨੂੰ ਇੰਡੀਆ 'ਚ ਕਰ ਦਿੱਤਾ ਗਿਆ, ਗੁਰਦਾਸਪੁਰ ਨੂੰ ਇੰਡੀਆ 'ਚ ਕਰ ਦਿੱਤਾ ਗਿਆ, ਅਤੇ ਨਾਲ ਹੀ ਕਤਲੇਆਮ ਸ਼ੁਰੂ ਹੋ ਗਿਆ, ਔਰ 17 ਦੀ ਸ਼ਾਮ ਨੂੰ ਹੀ ਸ਼ੁਰੂ ਹੋ ਗਿਆ, ਸਾਨੂੰ ਫੇਰ ਨਹੀਂ ਪਤਾ। ਫਿਰ ਮੈਂ ਘਰੇ ਆ ਗਿਆ, ਸੌ ਗਿਆ, ਸੁਭਾਅ ਹੀ ਸੀ, ਸੁਬਹਾ ਉੱਠੇ, ਸਾਨੂੰ ਨਹੀਂ ਪਤਾ ਵੀ ਇਹ ਸਾਡਾ ਈਦ ਹੈ ਜਾਂ ਇਹ ਸਾਡਾ ਅੱਜ ਜ਼ਿੰਦਗੀ ਦਾ ਆਖਰੀ ਦਿਨ ਹੈ ਜਾਂ ਸਾਡੇ 'ਤੇ ਕੀ ਮੁਸੀਬਤ ਅਤੇ ਕੀ ਕਿਆਮਤ ਆਉਣ ਵਾਲੀ ਹੈ। ਉਹ ਬਾਅਦ ਅੱਲ ਸੁਬਹਾ ਉੱਠੇ, ਮਾਂ ਉੱਠੀ, ਉਹਨੇ ਚੌਲ ਉਬਾਲੇ, ਦਰਦਾ ਪਕਾਇਆ, ਚਮਚੀਆਂ ਕੱਢੀਆਂ, ਪਿਆਲੀਆਂ ਕੱਢੀਆਂ, ਅਸੀਂ ਇਹਨਾਂ ਲੱਠੇ ਦੇ ਆਪਣੇ ਸਲਵਾਰ ਕਮੀਜ਼ਾਂ, ਮੈਂ ਤੁਸੀਂ ਵਿਛੀ, ਇਹਨਾਂ ਮੇਰੇ ਭਰਾ ਨੇ, ਅਸੀਂ ਤਿੰਨਾਂ ਬੱਚਿਆਂ ਨੇ ਪਾਈਆਂ, ਮੋਚੀ ਆ ਗਿਆ, ਲਾਲ ਮੋਚੇ ਲੈ ਕੇ, ਉਹ ਅਸੀਂ ਪੈਰਾਂ 'ਚ ਪਾਏ,
ते साढ़े बरामदे की छत के उत्ते 40-50 सिख आ गए। अच्छा। उन्हां को तलवारां सी, नेजे सी, कृपाणां सी नंगियां। मेरी माँ ने उत्ते देखिया ते ओ कुछ सिख, ओ अब्बा जी भी, मैं भी, असीं सारे खड़े हो गए। ते सिर्फ सीढ़ियां उतर के जिवें आपां हुण चढ़े हां ते इन्ना ही फासला सी वी ओ आ के सानूं मार दिंदे। ऐसी कोई मसला नहीं सी साढ़े कोई पिस्टल नहीं, कोई बंदूक नहीं, कोई डांग नहीं। फिर असीं तीन बच्चे हैं, दो साढ़े माँ बाप है, पोती 40 आदमी है, लेकिन वह पौड़ियाँ नहीं लथे। साडा ख्याल है साढ़े पिछले जो गुआढ़ी है ना, उन्होंने उन्होंने रोकया भी इन्हों ना मारे। वो जो गुआढ़ी है वो कौन सी? वह सिख सी। उन्हों का कोई ना याद है? हाँ, उनका नाम सरबत सिंह सी जी। की नाम दस, दोबारा नाम दस जी। सरवन सिंह। सरवन सिंह। अच्छा अच्छा। उन्होंने क्यों रोकया? उन्हें भी एक पस मंजर है। अच्छा। अमन के जमाने के सिखा के घर दो नौजवान भरा पुआंधी सरहदी बैठे रोटी खाते है। तो एक कहता है भी मैं अज खूह आप मुरबा बोल रहा ना, भी अज खूह मैं गड्डा ले जाना है। उन्हें कहनी तू नहीं, अज मैं खूह जाना है। नाले वह दोनों भरा रोटी खाई जान, दही नाल या सालन नाल जो भी है। तो उन्होंने एक भरा ने ना जल्दी जल्दी बड़िया बड़िया मुर्कियां पा के अपनी रोटी मुका के जाके गड्डा जोड़ लिया, जाके उन्हें दोनों टगे तो उत्ते जूड़ा रखिया, पंजाली पाई है जी, तो वह बह गया उत्ते। बट दूजा भरा कहता मैं तेन हटाया से अच मैं जाना, तो तू नहीं हटिया, तू ले मैं तेन करता। उन्हें कई चक्की जाके सामने होना दो टग्गियां ने दरमियान उन्हें जाके कई मारी, तो पैर बड़े भरा दूजे भरा का बढ़ता, वो पैर लमक गया। वो एक ही होया, एक ही हो रही माँ आ गई, प्यो आ गया, बेवकूफा हो रलमा हो तो प्यो भरा घर दस रहे सरवन। उन्होंने घर का मामला सिखा का, सिखा वो कह लगे हूँ की करिए। डॉक्टर जकाउल्ला मुसलमान डॉक्टर सी, तो वह सिख भी माई भी बोली, उन्होंने अब्बा भी बोलिया भी जा इन्होंने मास्टर गुलजार अहमद को ले जा। तो डॉक्टर जकाउल्ला है डॉक्टर, वाल साहब जड़े से मेरे वाल साहब नाम से गुलजार अहमद गुलजार। सवेर का तड़के का ही वाक्य अजय नाश्ते ही करते थे भी उन्होंने को लै जा डॉक्टर जकाउल्ला को, टांके टूके लवा लेंगे पट्टी जा भट्ठा ने नहीं जाना, नहीं तो है तू जख्मी हो गया, इनू पुलिस फड़ के लै जूगी, तो वाही होवे पही रहूगी। वो जिन्हें पैर बढ़िया से उही उन्होंने चक लिया, कंधे ने उठे आके बूहा खड़काया, अब्बा जी बाहर निकले, आता कसा कहना कहना कंजर का पैर बढ़िया गया, साढ़े नाल चलिया जी चाचा जी, तो साढ़ा जरा ना वो डॉक्टर जकाउल्ला को पट्टी पुट्टी करवा दौ, असी थाने नहीं जाना। वाल साहब ने छुट्टी ली, डॉक्टर जकाउल्ला को गए, उसकी मरहम पट्टी करवा दी, उन्होंने थाने नहीं जान दिता। इन्ने अच्छे तलका से, इन्ने अच्छे तल। दूसरे कि तुम सुने होना कि हिंदुस्तान के पाकिस्तान के बन तो पहला भी इन्नी नफरत थी भी अक्सर फसादात होंगे रहते थे। मैं डॉक्टर साहब थोड़ा दसा कि मुस्लिम अक्सरीयत ही सूबे च फसाद कदे भी नहीं हो, पंजाब च मुस्लिम अक्सरीयत सी, सरहद च सी, सिंध च सी, बलूचिस्तान सी, कदे भी अकलीयत नूं इत्थे कतल नहीं किया गया। सिर्फ हिंदू अक्सरीयत वाले सूबे दे विच जिहड़ा है ना एक कतलेआम होया, बिहार च होया, आसाम च होया, उड़ीसा च होया, हाँ जी यूपी च होया, सीपी च होया, जिथे वो अक्सरीयत सी उन्होंने मुसलमानों नूं इह तकसीम तो पहलां दी गल है। साढ़े तां इन्नी पुरअमन पंजाब दी फजा सी कि कदे भी हिंदू मुस्लिम सिख कदे भी किसी गुआढ़ी की किसी चक के बच्चे नहीं सी सुनिया भी अज हिंदू मुस्लिम लड़ पाए, सिख हिंदू लड़ पाए, कोई भी नहीं इन्नी पुरअमन पता से। तो वो यकलस फिर वो जिसने सिखा देखा तो असी तकड़े हो गए, हूँ की करिए, वो तो खैर वापस चले। इन्हें चल साढ़े नाल से गिलां का गुआढ़ सिखा का, साडा महला से मुलाहां का, यह सी मुसलमाना का, साडा घर आखिरी से मुसलमाना अगे सिखा का सी। तो लाभ सिंह नंबरदार अब्बा जी का बेली से वो आ गया, लाभ सिंह वो आके कह लगा बुआ खड़काया, मास्टर जी जल्दी करो जल्दी करो, मेरे घर चले चलो, तुम मारे जाओगे, तुम कतल हो जाओगे। दसो रात को असी सुते हैं, सानू नहीं पता भी सुबह ईद है तो आ हाल हो जाना। तो पिछले गुआढ़ी कहते हैं भी इन्हों ना मारो, नंबरदार कहता जल्दी जल्दी मेरे घर आ जाओ, तो साडा घर ना आ रहा डॉक्टर साहब, वो तो साडा मकतल बन गया, मकतल बन गया है ना, ना जाए मानन ना पाए रब, हूँ जाइए तो जाइए कि
ਅੱਬਾ ਜੀ ਨੇ ਦੱਸਿਆ ਮੇਰੀ ਮਾਂ ਨੂੰ ਵੀ ਲਾਭ ਸਿੰਘ ਲੈਣ ਆਇਆ, ਕਹਿਣ ਲੱਗੇ ਆਪਾਂ ਲਾਭ ਸਿੰਘ ਕੇ ਨਹੀਂ ਜਾਣਾ, ਹੋ ਸਕਦਾ ਧੋਖਾ ਹੋਵੇ ਜਾਂ ਇਹ ਧੋਖਾ ਨਾ ਕਰਨ ਅਤੇ ਆ ਦੂਜੇ ਜਿਹੜੇ ਅਵੇਅਰ ਕੇ ਜਾ ਕੇ ਆਪਾਂ ਮਾਰ ਦੇਣ, ਆਪਾਂ ਕੈਲੇ ਚੱਲੀਏ। ਕੈਲੇ ਕਿਵੇਂ ਚੱਲੀਏ ਵੀ ਹੁਣ ਲੰਘਣ ਦੇਣਗੇ ਤਾਂ ਚੱਲੀਏ। ਉਹ ਕਹਿੰਦੀ ਮੈਂ ਬੁਰਕਾ ਪਾਉਣੀ ਹੈ ਅਤੇ ਮੈਂ ਨਿਆਣੇ ਲੈ ਕੇ ਤੁਰਦੀ ਹਾਂ, ਅਤੇ ਤੁਸੀਂ ਲਾਭ ਸਿੰਘ ਨੂੰ ਲੈ ਆਓ ਅਤੇ ਉਹਨੂੰ ਆਹ ਚਾਬੀਆਂ ਇਸ ਪੇਟੀ ਦੀਆਂ ਇਸ ਮਾਰੀ। ਕਿੰਨੇ ਜੀ ਸੀ ਘਰ ਦੇ ਜਿਨ੍ਹਾਂ ਨੇ ਨਿਕਲਣਾ ਸੀ? ਮੈਂ ਅਤੇ ਮੇਰਾ ਛੋਟੇ ਭਾਈ ਬਸ਼ੀਰ ਅਤੇ ਛੋਟਾ 3 ਸਾਲ ਦਾ ਬੱਚਾ 3 ਅਤੇ ਮਾਂ ਬਾਪ ਬਸ ਸਾਡਾ ਛੋਟਾ ਜਿਹਾ ਗੁਣ ਬਸ 5 ਲੋਕਾਂ ਨੇ ਤੁਸੀਂ 5 ਅਤੇ ਉਹ ਕਹਿਣ ਲੱਗੀ ਮਾਂ ਮੈਂ ਨਾ 3 ਨਿਆਣਿਆਂ ਨੂੰ ਲੈ ਕੇ ਨਿਕਲਦੀ ਹਾਂ ਅਤੇ ਤੁਸੀਂ ਕਹੋ ਵੀ ਆਹ ਪੇਟੀ ਹੈ, ਅਲਮਾਰੀ ਹੈ, ਮੈਂ ਇਸ ਖੁਰਲੀ ਦੇ ਵਿੱਚ ਜਿਹੜਾ ਇਹਨਾਂ ਦੇਵਰ ਦੱਬਿਆ ਹੋਇਆ ਇੱਥੇ ਤੂੰ ਆਹ ਨੰਬਰਦਾਰ ਅਤੇ ਤੇਰੀ ਸਪੁਰਦ ਹਾਲ ਹੈ ਅਤੇ ਮੈਂ ਚੱਲਿਆ। ਉਹ ਉਹਨਾਂ ਚਿਰ ਨੂੰ ਕੈਲੇ ਨੂੰ ਨਿਕਲ ਗਈ, ਮੈਂ ਅੱਬਾ ਜੀ ਵੀ ਨਿਕਲੇ। ਉਹ ਫਿਰ ਦਿਲਚਸਪੀ ਨਾਲ ਨੰਬਰਦਾਰ ਦੇਖਣ ਲੱਗ ਪਿਆ, ਅੱਬਾ ਜੀ ਵੀ ਨਿਕਲ ਕੇ ਭੱਜ ਪਏ ਬਾਹਰ ਆ ਲੱਸੀ ਜੀ। ਫਿਰ ਨਾਲ ਦੇ ਪਿੰਡ ਕੈਲੇ ਚਲੇ ਗਏ, ਉਹ ਮੁਸਲਮਾਨਾਂ ਦਾ ਪਿੰਡ ਸੀ। ਫਿਰ ਉੱਥੇ ਜਿਹੜਾ ਕੰਬੂਆਂ ਦਾ ਮੱਲਾ ਸੀ ਨਾ ਜੀ, 2 ਮੱਲੇ ਸੀ, ਇੱਕ ਸੀ ਮਹਾਤਮਾ ਦਾ ਮੱਲਾ, ਇੱਕ ਮੁਲਾਹਾਂ ਦਾ ਮੱਲਾ, ਇੱਕ ਕੰਬੂਆਂ ਦਾ ਮੱਲਾ। ਉਹ ਬਹੁਤ ਬੜਾ ਸੀ, ਜ਼ਿਮੀਂਦਾਰ ਵੀ ਸੀ ਉਹ, ਅਤੇ ਉੱਥੇ ਫਿਰ ਮੁਕਾਬਲਾ ਹੋਇਆ। ਇਹ ਧਰਮਕੋਟ ਦੀ ਗੱਲ ਕਰ ਰਹੇ? ਧਰਮਕੋਟ ਦੀ। ਈਦ ਵਾਲੇ ਦਿਨ ਮੁਕਾਬਲਾ ਹੋਇਆ, ਸਾਰਾ ਦਿਨ ਮੁਕਾਬਲਾ ਹੁੰਦਾ ਰਿਹਾ। ਸ਼ਾਮ ਨੂੰ ਫਿਰ ਤੁਸੀਂ ਪਹਿਲੇ ਚਲੇ ਗਏ ਸੀ? ਅਸੀਂ ਤਾਂ ਨਿਕਲ ਗਏ ਨਾ, ਕੈਲੇ ਚਲੇ ਗਏ, ਚੁੱਪ ਚਪੀਤੇ ਨਿਕਲ ਗਏ। ਅਸੀਂ ਤਾਂ ਧਰਮਕੋਟ ਛੱਡ ਗਏ ਅਤੇ ਹੋਰ ਵੀ ਲੋਕ ਛੱਡ ਗਏ ਅਤੇ ਸਾਰੇ ਹੀ ਛੱਡ ਗਏ। ਅਤੇ ਜਿਹੜਾ ਜਲਾਲਾਬਾਦ ਹੈ ਨਾ ਜੀ, ਉਹ ਮੋਗੇ ਦੀ ਤਰਫ 3 ਮੀਲ ਦੇ ਫਾਸਲੇ 'ਤੇ ਇੱਕ ਪਿੰਡ ਸੀਗਾ ਜਲਾਲਾਬਾਦ, ਉਹ ਮੇਰੇ ਨਾਨਕਿਆਂ ਦਾ ਪਿੰਡ ਸੀ। ਅੱਛਾ। ਮੌਲਵੀ ਅਨਾਇਤੁੱਲਾ ਸਾਹਿਬ ਮੇਰੇ ਨਾਨਾ ਜੀ ਦਾ ਨਾਂ, ਉਹ ਟੀਚਰ ਸੀ, ਔਰ ਆਪਣੇ ਮੁਹੱਲੇ ਦੇ ਵਿੱਚ ਉਹਨਾਂ ਨੇ ਮਸਜਿਦ ਬਣਾਈ ਸੀ, ਉਹਦੇ ਇਮਾਮ ਮਸਜਿਦ ਵੀ ਸੀ। ਅੱਛਾ। ਉਹਨਾਂ ਦਾ ਬੜਾ ਬੇਟਾ ਮੰਮਨ ਮਨਸ਼ਾ ਮੇਰਾ ਮਾਮਾ ਜਿਹੜਾ ਸੀ ਉਹ ਮਿਲਟਰੀ ਦੇ ਵਿੱਚ ਸੀ, ਉਦੋਂ ਮੇਰਾ ਛੋਟਾ ਮਾਮਾ ਮਾਮਨ ਇਫਰਾਹਿਮ ਉਹ ਵੈਟਰਨਰੀ ਡਿਸਪੈਂਸਰ ਸੀ। ਅੱਛਾ। ਪੜ੍ਹੇ ਲਿਖੇ ਫੈਮਿਲੀ ਸੀ ਸਾਰੀ ਤੁਹਾਡੀ ਜਿਹੜੀ? ਅੱਛਾ। ਉਹ ਮੈਂ ਤੁਹਾਨੂੰ ਦੱਸਦਾ, ਮੇਰੀ ਨਾਨੀ ਜਿਹੜੀ ਸੀ ਨਾ ਜੀ, ਉਹ ਕੋਈ ਹੋਣੀ ਆ ਉਸਲੇ 70 ਸਾਲ ਦੀ, ਲੇਕਿਨ ਉਹ ਬਿਮਾਰ ਸੀ, ਸਾਹਿਬਾ ਫਰਾਜ ਸੀ ਉਹ, ਯਾਨੀ ਸਿੱਧੀ ਪੈਸੀ ਸੀ ਉਹਨੂੰ ਸੀ ਵਾਹ, ਆਹ ਗੋਡਾ ਐਂ ਸਿੱਧਾ ਨਹੀਂ ਸੀ ਹੁੰਦਾ, ਨਾ ਦੂਸਰਾ ਗੋਡਾ, ਨਾ ਬਾਜ਼ੂ ਸਿੱਧੇ ਹੁੰਦੇ ਸੀ। ਨੂੰਹਾਂ ਤੀਆਂ ਪੁਆਂਦੀ ਹਲ ਖਿੱਚ ਕੇ ਟੱਟੀ ਪਿਸ਼ਾਬ ਕਰਾਉਣਾ, ਮੂੰਹ 'ਚ ਬੁਰਕੀਆਂ ਪਾ ਦੇਣੀਆਂ, ਉਹ ਬਿਮਾਰ ਪਈ ਸੀ। ਅਤੇ ਉੱਥੇ ਇਹ ਈਦ ਵਾਲੇ ਦਿਨ ਹੀ ਸੁਬਾਹ ਹੀ ਉਹਨਾਂ ਨੂੰ ਜਲਾਲਾਬਾਦ ਜਿਹੜੇ ਉਹਨਾਂ ਦੇ ਕੋਈ ਸਿੱਖ ਸੀਗੇ, ਉਹਨਾਂ ਨੇ ਕਿਹਾ ਨਿਕਲ ਜਾਓ ਤੁਸੀਂ ਮਾਰੇ ਜਾਓਗੇ, ਸਾਰਾ ਜਲਾਲਾਬਾਦ ਆ ਗਿਆ। ਉਹ ਇਹ ਫਿਰ ਜਿਹੜੇ ਮੇਰੇ ਨਾਨੀ ਦੇ ਜਿਹੜੇ ਭਤੀਜੇ ਭਾਣਜੇ ਇਹ ਸਾਰੇ ਉਹਦੇ ਕੋਲ ਗਏ, ਉਹ ਕਹਿੰਦੇ ਜਾਓ ਵੀ ਮੈਂ ਮੰਜੀ ਚੱਕ ਕੇ ਕਿੱਥੋਂ ਜਾਣੀ ਹੈ, ਵੀ 4 ਜਣੇ 4 ਜਣੇ ਜੋ ਮੇਰੀ ਮੰਜੀ ਚੁੱਕੋਗੇ, ਅਤੇ ਇੱਕ ਤਾਂ ਨਾ ਵੀ ਮੰਜੀ ਚੱਕਣੀ ਅਤੇ ਉੱਥੇ ਜਾ ਰੱਖਣੀ, ਪਤਾ ਹੀ ਨਹੀਂ ਮੰਜ਼ਿਲ ਦਾ, ਜਦੋਂ ਮੰਜ਼ਿਲ ਹੀ ਕੋਈ ਨਹੀਂ ਵੀ ਤੁਸੀਂ ਚੱਲੇ ਕਿੱਥੇ ਹੈ, ਤੁਹਾਡੇ ਨਾਲ ਰਾਹ 'ਚ ਹੋਣਾ ਕੀ ਹੈ, ਅਤੇ ਮੈਂ ਜਿਹਨੂੰ ਕਿੱਦਾਂ ਲੈਂਦੇ ਟੱਟੀ ਪਿਸ਼ਾਬ ਵੀ ਨਹੀਂ ਕਰ ਸਕਦੀ, ਮੂੰਹ 'ਚ ਲੁਕਮਾ ਨਮਾਜ਼ੀ ਬੜੀ ਸੀ ਇਸ ਤਰ੍ਹਾਂ ਕਰਕੇ ਨਾ, ਉਹ ਤਜਮਮ ਅਤੇ ਨਮਾਜ਼ ਪੜ੍ਹਦੀ ਅਤੇ ਹੋਸ਼ੋਵਾਸ ਕੈਮ ਸੀ, ਬਿਮਾਰ ਸੀ, ਲੇਕਿਨ ਚੱਲ ਫਿਰ ਨਾ ਨਾ ਚੱਲ ਫਿਰ ਛੱਡ ਕੇ ਵੀ ਉਹ ਟੱਟੀ ਪਿਸ਼ਾਬ ਨਹੀਂ ਤਾਰਤ ਨਹੀਂ ਸੀ ਕਰ ਸਕਦੀ, ਮੂੰਹ 'ਚ ਬੁਰਕੀ ਨਹੀਂ ਸੀ ਪਾ ਸਕਦੀ, ਮੇਰੀ ਖਾਲਾ ਉਹਦੀ ਬੇਟੀ ਜਾਂ ਉਹਦੀ ਨੂੰਹ ਉਹਨੂੰ ਖਾਣਾ ਖਾਉਂਦੇਗੀ। ਉਹ ਕਹਿੰਦੇ ਮੇਰੀ ਤਰਫੋਂ ਇਜਾਜ਼ਤ ਹੈ, ਤੁਸੀਂ ਆਪਣੀ ਜਾਨ ਬਚਾਓ ਅਤੇ ਵਾਸਤਾ ਖੁਰਾ ਦਾ ਚਲੇ ਜਾਓ, ਮੇਰੀ ਮੰਜੀ ਨਾ ਚੱਕੋ, ਰਾਹ ਜੋ ਮੈਨੂੰ ਸਿੱਟੋਗੇ ਬੇਪਰਦ ਕਰੋਗੇ ਅਤੇ ਇੱਥੇ ਹੀ ਪਈ ਰਹਿੰਦੇ ਹੋ ਮੇਰੇ ਘਰੇ। ਉਹ ਮਾਮਾ ਇਫਰਾਹਿਮ ਸੀ ਮੇਰਾ, ਉਹ ਕੋਈ ਬਾਈਕ ਸੈਲਰ ਸੀ, ਉਹ ਕਹਿੰਦਾ ਵੀ ਮੇਰੀ ਮਾਂ ਨਹੀਂ ਚੱਕਦੇ ਤਾਂ ਮੈਂ ਨਹੀਂ ਜਾਣਾ। ਉਹ ਕਹਿਣ ਲੱਗੀ ਇਫਰਿਆ ਚਲਾ ਜਾ ਪੁੱਤ ਚਲਾ ਜਾ, ਉਹ ਮੇਰੀ ਨਾਨੀ ਆਪਣੇ ਪੁੱਤ ਨੂੰ ਕਹਿੰਦੀ ਮੇਰੇ ਮਾਮੇ ਨੂੰ ਵੀ ਤੂੰ ਚਲਾ ਜਾ, ਤੂੰ ਇੱਥੇ ਬਹਿ ਕੇ ਤੂੰ ਕਿੰਨਾ ਲੈਂਦੇ ਆ, ਕੋਈ ਮੇਰੀ ਹਿਫਾਜ਼ਤ ਕਰਨੀ ਹੈ, ਉਹਨਾਂ ਨੇ ਆ ਕੇ ਮੈਨੂੰ ਵੜ ਦੇਣਾ, ਤੈਨੂੰ ਵੀ ਵੜ ਦੇਣਗੇ, ਤੂੰ ਤਾਂ ਆਪਣੀ ਜਾਨ ਬਚਾ ਲਾ, ਜਾ ਬਈ ਜਾ ਚੱਲ। ਉਹ ਕਹਿਣ ਲੱਗਾ ਮਾਂ ਜੋ ਮਰਜ਼ੀ ਹੋ ਜੇ, ਤੂੰ ਮੈਨੂੰ ਨਾ ਕਹਿ, ਮੈਂ ਤੇਰੇ ਨਾਲ ਮਰਨਾ, ਜੇ ਤੂੰ ਭੁੱਖੀ ਮਰੀ ਤਾਂ ਮੈਂ ਵੀ ਭੁੱਖਾ ਮਰੂੰਗਾ, ਅਤੇ ਜੇ ਤੈਨੂੰ ਕਿਸੇ ਨੇ ਵੱਢਿਆ ਤਾਂ ਮੈਨੂੰ ਵੀ ਵੱਢਣਗੇ, ਮੈਂ ਤੈਨੂੰ ਨਹੀਂ ਛੱਡ ਕੇ ਜਾਣਾ। ਉਹ ਮਾਮਾ ਇਫਰਾ ਨਹੀਂ ਆਇਆ, ਉਹ ਦੋਨੋਂ ਉੱਥੇ ਹੀ ਰਹਿ ਗਏ ਈਦ ਵਾਲੇ ਦਿਨ, ਕੋਈ ਪਤਾ ਨਹੀਂ। ਹਾਂ, ਔਰ ਉਹਨਾਂ 18 ਅਗਸਤ ਸੀ, ਅੱਜ ਕਿੰਨੀ ਅਗਸਤ? 19 ਅੱਲਾ ਜਾਣਦਾ, ਮੈਂ 2 ਅਗਸਤ ਚੜ੍ਹਦਾ ਨਾ, ਮੈਂ ਡਾਕਟਰ ਸਾਹਿਬ ਮੈਂ ਰੋਣਾ, ਮੈਂ ਬਹੁਤ ਰੋਣਾ, ਮੈਨੂੰ ਆਪਦੀ ਉਹ ਮਜ਼ਲੂਮ ਨਾ ਦੀ, ਉਹ ਮੇਰਾ ਮਜ਼ਲੂਮ ਨੌਜਵਾਨ ਮਾਮਾ
ਕੋਈ ਹੁਣ ਭੁੱਖੇ ਮਰੇ ਕਿ ਕਿਸੇ ਨੇ ਅੱਛਾ ਇੱਕ ਸਿੱਖ ਸੀ ਵਕੀਲ ਵਾਲੇ ਦਾ ਉਹਨੂੰ ਉਹਨੇ ਮੇਰੇ ਨਾਲ ਮੇਰੀ ਵੀਡੀਓ ਸੁਣ ਕੇ ਨਾ ਉਹਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਉਹਨੂੰ ਮੈਂ ਦੱਸਿਆ ਵੀ ਮੇਰੀ ਨਾਨੀ ਅਤੇ ਮਾਮਾ ਐਂ ਰਹਿ ਗਏ ਸੀ ਜਲਾਲਾਬਾਦ ਉਹ ਕਹਿਣ ਕਿ ਮੈਂ ਪਤਾ ਕਰੂੰਗਾ ਉਹਨੇ ਪਤਾ ਕੀਤਾ ਅੱਛਾ ਉਹਨੇ ਬੰਦੇ ਭੇਜੇ ਉੱਥੇ ਤਿੰਨ ਸਿੱਖ ਅਜੇ ਜਿੰਦਾ ਹੈ ਜਿਹੜੇ 90-91 ਸਾਲ ਦੇ ਔਰ ਤਿੰਨਾਂ ਦੇ ਘਰੇ ਮੁਸਲਮਾਨ ਹੈ ਉਹਨਾਂ ਦੀਆਂ ਜਿਹੜੀਆਂ ਬੀਵੀਆਂ ਹੈ ਉਹ ਤਿੰਨੇ ਹੀ ਮੁਸਲਮਾਨ ਹੈ ਜਿਵੇਂ ਉਸ ਦੌਰ ਦੇ ਵਿੱਚ ਖਿੱਚਾ ਧੋਈ ਹੋਈ ਨਹੀਂ ਉਹਨਾਂ ਨੇ ਉਹ ਅਗਵਾ ਕਰ ਅਗਵਾ ਕਰ ਮੈਂ ਤਾਂ 14 ਸਾਲ ਦਾ ਸੀ ਮੈਂ ਤਾਂ ਬਲਗ ਹੀ ਨਹੀਂ ਸੀ ਮੇਰੇ ਜਿੰਨਾ ਬੱਚਾ ਤਾਂ ਕੋਈ ਔਰਤ ਉਹਨੂੰ ਨਹੀਂ ਅਗਵਾ ਕਰਦਾ ਕਮ ਅਜ ਕਮ ਅਗਵਾ ਕਰਨ ਵਾਸਤੇ ਔਰਤ ਦੀ ਜ਼ਰੂਰਤ 18 ਸਾਲ ਦੇ ਬੰਦੇ ਨੂੰ ਹੁੰਦੀ ਅਤੇ ਇਹਦਾ ਮਤਲਬ ਉਹ ਮੈਥੋਂ 4 ਸਾਲ ਵੱਡੇ ਸੀ ਜਾਂ 5 ਸਾਲ ਵੱਡੇ ਸੀ ਉਹਨਾਂ ਨੇ ਮੇਰੇ ਨਾਲ ਉਹਨਾਂ ਨੂੰ ਪੁੱਛਿਆ ਗਿਆ ਬੈਠੇ ਇਬਰਾਹਿਮ ਸੀ ਅਤੇ ਨੂਰ ਬੀਬੀ ਇੱਕ ਮਾਈ ਸੀ ਬੜੀ ਬਜ਼ੁਰਗ ਮੌਲਵੀ ਅਨਾਇਤੁੱਲਾ ਮਾਸਟਰ ਜੀ ਮੁਹੰਮਦ ਜੱਦੀ ਬੀਬੀ ਉਹਨਾਂ ਦਾ ਕੀ ਬਣਿਆ ਅਤੇ ਉਹ ਗਾਊਂ ਮਾਊਂ ਕਰ ਗਏ ਉਹਨਾਂ ਨੇ ਮਾਰਿਆ ਉਹਨਾਂ ਨੇ ਵੱਢਿਆ ਉਹਨਾਂ ਨੂੰ ਬਹਰਾਲ ਇਹ ਇਹ ਉਹ ਈਦ ਦਾ ਦਿਨ ਹੈ ਜਿਸ ਦਿਨ ਉਹਨਾਂ ਨਾਲ ਗੁਜ਼ਰੀ ਦੱਸੋ ਡਾਕਟਰ ਸਾਹਿਬ ਉਹ ਕਾਹਦੀ ਈਦ ਸੀ ਅੱਛਾ ਫਿਰ ਸਾਡੀਆਂ ਉਹ ਜਿਹੜੀਆਂ ਚਮਕੀਆਂ ਉਹ ਇਸ ਤਰ੍ਹਾਂ ਕਰਕੇ ਇੱਥੇ ਤਾਂ ਹੀ ਆਈਆਂ ਜਿਸ ਵੇਲੇ ਸਿੱਖ ਦੇਖੇ ਤਾਂ ਉਹ 800 ਚਮਕੀਆਂ ਛੁੱਟ ਗਈਆਂ ਉਹ ਜਿਹੜੇ ਚੌਲ ਮੂੰਹ 'ਚ ਨਹੀਂ ਪਏ ਕੁਛ ਮੰਜੇ 'ਤੇ ਡਿੱਗ ਪਏ ਕੋਈ ਪਲੇਟ 'ਚ ਡਿੱਗ ਪਏ ਅਤੇ ਅਸੀਂ ਉੱਠ ਕੇ ਕੈਲੇ ਚਲੇ ਗਏ ਕੈਲੇ ਤੋਂ ਜਲਾਲਾਬਾਦ ਨਹੀਂ ਜਲਾਲਾਬਾਦ ਵਾਲੇ ਕੈਲੇ ਆ ਗਿਆ ਧਰਮਕੋਟ ਆਏ ਧਰਮਕੋਟੋਂ ਕੋਈ ਕੈਲੇ ਚਲੇ ਗਏ ਕੋਈ ਕਿਸੇ ਪਿੰਡ ਨੂੰ ਚਲੇ ਗਏ ਜਲਾਲਾਬਾਦ ਦੇ ਕਲਾਲਾ ਪਿੰਡ ਇਹ ਤੁਹਾਡੇ ਨਾਨਕਿਆਂ ਦੀ ਜਿਹੜੀ ਕਹਾਣੀ ਫਿਰ ਤੁਹਾਨੂੰ ਦੱਸੀ ਹੋਣੀ ਨਾ ਉਹਨਾਂ ਨੇ ਕਿੰਨੀ ਉਹ ਮੇਰੇ ਨਾਨਕਿਆਂ ਨੇ ਦੱਸੀ ਉਹ ਮੇਰੇ ਦੂਜੇ ਉਹਨਾਂ ਦੇ ਜਿਹੜੇ ਮੇਰੇ ਮਾਮਿਆਂ ਦੇ ਕਜ਼ਨ ਸੀ ਜਿਹੜੇ ਉੱਥੋਂ ਅੜ ਕੇ ਜਿਹਨਾਂ ਨਾਲ ਉਹ ਆਈ ਨਹੀਂ ਜਿਹਨਾਂ ਨੂੰ ਉਹਨੂੰ ਕਿਹਾ ਤੁਸੀਂ ਚਲੇ ਜਾਓ ਮੈਨੂੰ ਕਿਸੇ ਹੋਰ ਨਾਲ ਨਹੀਂ ਦੱਸਿਆ ਉਹਨਾਂ ਨੇ ਦੱਸਿਆ ਜਿਹੜੇ ਉਹਦੇ ਭਾਣ ਭਤੀਜੇ ਭਾਣਦੇ ਸੀ ਮੇਰੀ ਨਾਨੀ ਦੇ ਜਿਹੜੇ ਉਹਨੂੰ ਛੱਡ ਕੇ ਆਏ ਤਾਂ ਉਹਨਾਂ ਦਾ ਕੋਈ ਜੁਰਮ ਤਾਂ ਨਹੀਂ ਗਾ ਉਹ ਚੱਕ ਕੇ ਲਿਆਉਂਦੇ ਤਾਂ ਕਿੱਥੇ ਲਿਆਉਂਦੇ ਲੇਕਿਨ ਉਹਦੇ ਪੁੱਤ ਦਾ ਵੀ ਤੇਜ ਜਿਹੜਾ ਸੀ ਮਾਂ ਦੇ ਨਾਲ ਮੈਂ ਤਾਂ ਕਹਿੰਦਾ ਜੀ ਵੀ ਮੈਂ ਇਸ ਮਿਸਾਲ ਸੁਣ ਕੇ ਅਤੇ ਮੈਂ ਜਿਹੜੇ ਆਪਣਾ ਕਿਰਦਾਰ ਦੇਖ ਲਾ ਮੈਂ ਸੂਰ ਦੱਸੋ ਰਿਹਾ ਕੁਛ ਵੀ ਨਹੀਂ ਹੈ ਉਹ ਕਿੱਦਾਂ ਲੈਂਦੇ ਆ ਮਾਵਾਂ ਜਾਣ ਦਿੰਦੀਆਂ ਪੁੱਤ ਵੀ ਜਿਹੜੇ ਉਹ ਵੀ ਜਾਣ ਦੇ ਦਿੰਦੇ ਆ ਮਾਂ ਪਿਓ ਔਰ ਅੱਜ ਉਹ ਵੇਖ ਲਓ ਮੈਂ ਪਰਸੋਂ ਚੌਥ ਦੇ ਬਾਅਦ ਪੜ੍ਹਿਆ ਬੇਟੀ ਨੇ ਬਾਪ ਕੋ ਕਤਲ ਕਰ ਦਿਆ ਬੇਟੇ ਨੇ ਬਾਪ ਕੋ ਕਤਲ ਕਰ ਦਿਆ ਬਾਪ ਨੇ ਔਲਾਦ ਕੋ ਨਹਿਰੂ ਮੇਂ ਫੇਂਕ ਦਿਆ ਦੇਖੋ ਨਾ ਜੀ ਕੀ ਕਿਰਦਾਰ ਹੋ ਗਿਆ ਸਾਡਾ ਅਸੀਂ ਇਸ ਵਾਸਤੇ ਪਾਕਿਸਤਾਨ ਬਣਾਇਆ ਸੀ ਹਾਂਜੀ ਅਸੀਂ ਇਹ ਜ਼ੁਲਮੋਟੰਡੀ ਵਾਸਤੇ ਬਣਾਇਆ ਸੀ ਅਸੀਂ ਇਹ ਬਰਬਰੀਅਤ ਵਾਸਤੇ ਬਣਾਇਆ ਸੀ ਬਹਰਾਲ ਨਹੀਂ ਫਿਰ ਅਸੀਂ ਕੈਲੇ ਚਲੇ ਗਏ ਜੀ ਕੈਲੇ ਉਹ ਅਸੀਂ ਰਾਤ ਰਹੇ ਹਾਂ ਸਵਾ ਅਗਲਾ ਪਿੰਡ ਸੀ ਮੌਜਗੜ ਉੱਥੇ ਚਲੇ ਗਏ ਕੈਲੇ ਵੀ ਨਾਲ ਰਲ ਗਏ ਮੌਜਗੜ ਤੁਸੀਂ ਪੰਜ ਆਪਣੇ ਫੈਮਿਲੀ ਮੈਂਬਰ ਹੋ ਪੰਜ ਅਸੀਂ ਫੈਮਿਲੀ ਮੈਂਬਰ ਬਾਕੀ ਹੋਰ ਫੈਮਿਲੀ ਸਹੀ ਕੋਈ ਕੋਈ ਧਰਮਕੋੜ ਦੀਆਂ ਕੋਈ ਜਲਾਲਾਬਾਦ ਦੀਆਂ ਕੋਈ ਜਾਣੀ ਛੋਟਾ ਛੋਟਾ ਕਾਫਲਾ ਬਣਦਾ ਜਾਣਾ ਜੀ ਠੀਕ ਹੋ ਗਿਆ ਤਾਂ ਪਹਿਲਾਂ ਪੰਜ ਆਦਮੀ ਸੀ ਫਿਰ 10 ਹੋ ਗਏ ਫਿਰ 20 ਹੋ ਗਏ ਫਿਰ ਅਸੀਂ ਚਲੇ ਗਏ ਜੀ ਫਤਿਹਗੜ੍ਹ ਪੰਤੂਰ ਇੱਕ ਮਿਡਲ ਸਕੂਲ ਸੀ ਜਾਂ ਹਾਈ ਸਕੂਲ ਸੀ ਫਤਿਹਗੜ੍ਹ ਬੜਾ ਮਸ਼ਹੂਰ ਫਤਿਹਗੜ੍ਹ ਪੰਤੂਰ ਹਾਂਜੀ ਉੱਥੇ ਜਾ ਕੇ ਅਸੀਂ 3 ਦਿਨ ਬੈਠੇ ਰਹੇ ਉੱਥੇ ਖੂਹ ਦਾ ਪਾਣੀ ਇੰਨਾ ਨੇੜੇ ਸੀ ਵੀ ਪੱਗ ਬੰਨ ਕੇ ਵੀ ਕੱਢ ਲੈਂਦਾ ਉੱਥੋਂ ਵਾਲ ਸਾਹਿਬ ਕੋਈ ਬਾਜ਼ਾਰ ਜਾ ਕੇ ਵੱਡਾ ਪਿੰਡ ਸੀ ਕਹਿੰਦੇ ਉਹ ਫਤਿਹਗੜ੍ਹ ਛੋਟਾ ਜਿਹਾ ਕਸਬਾ ਨਮਾ ਮਤਲਬ ਦੁਕਾਨਾਂ ਵਗੈਰਾ ਉੱਥੇ ਦੁਕਾਨਾਂ ਵਗੈਰਾ ਪੁਰਾਣਾ ਪਿੰਡ ਸੀਗਾ ਅਤੇ ਕੋਈ ਛੋਟੋ ਜਿਹੜਾ ਦਾ ਉਹ ਖਾਣ ਪੀਣ ਦੀਆਂ ਚੀਜ਼ਾਂ ਲਿਆਉਂਦੇ ਰਹੇ ਤੀਸਰੇ ਦਿਨ ਇਹ ਪਤਾ ਲੱਗਾ ਕਿ ਇਹ ਇੰਤਕਾਲੇ ਆਬਾਦੀ ਹੈ ਇਹ ਅਮਨ ਨਹੀਂ ਹੋਣਾ ਉਦੋਂ ਤੱਕ ਇਹ ਖਿਆਲ ਸੀ ਵੀ ਅਮਨ ਹੋ ਜੂਗਾ ਅਤੇ ਅਸੀਂ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਫਤਿਹਗੜ੍ਹ ਪੰਤੂਰ ਜਾ ਕੇ ਪਤਾ ਲੱਗਾ ਵੀ ਹੁਣ ਅਮਨ ਹੋਣਾ ਨਹੀਂ ਹੁਣ ਵਾਪਸੀ ਨਾਮੁਮਕਿਨ ਹੈ ਇੰਤਕਾਲੇ ਆਬਾਦੀ ਹੈ ਹੁਣ ਜਿਹਦੇ ਕੋਲੋਂ ਪਹੁੰਚਣ ਦਾ ਪਾਕਿਸਤਾਨ ਜਾਓ ਫਿਰ ਅਸੀਂ ਜੀ ਪਾਕਿਸਤਾਨ ਵਾਲੀ ਸੜਕ 'ਤੇ ਪੈ ਗਏ ਰਸਤੇ 'ਚ ਇੱਕ ਸਟੇਸ਼ਨ ਸੀ ਜੋਗੇ ਵਾਲਾ ਉੱਥੋਂ ਗੱਡੀ ਆਉਂਦੀ ਸੀ 0-02 ਫਿਰੋਜ਼ਪੁਰ ਨੂੰ ਅਸੀਂ ਗਏ ਵੀ ਜੋਗੇ ਵਾਲੇ ਸਟੇਸ਼ਨ 'ਤੇ ਜਾਂਦੇ ਹਾਂ ਉੱਥੋਂ ਗੱਡੀ ਲਵਾਂਗੇ ਗੱਡੀ 'ਚ ਬੈਠਾਂ ਕੇ ਚਲਾ ਜਾਵਾਂਗੇ ਰਾਤ ਅਸੀਂ ਇੱਕ ਵਾਹਣ 'ਚ ਸੁੱਤੇ ਹਾਂ ਗਿੱਲਾ ਸੀ ਹਾਂ ਖੋਭਾ ਜਿਹਾ ਆ ਜਾਣੀ ਹੈ ਜਿਹੜਾ ਮਿੱਟੀ ਪੈਰਾਂ ਨੂੰ ਵੀ ਨਹੀਂ ਸੀ ਲੱਗਦੀ ਅਤੇ ਲੇਕਿਨ 2 ਇੰਚ ਥੱਲੇ ਨੂੰ ਵੀ ਜਾਂਦੀ ਉਹ ਜਿਹਨੂੰ ਦਲਦਲ ਕਹਿੰਦੇ ਉਹਦੇ 'ਚ ਅਸੀਂ ਰਾਤ ਕੱਟੀ ਅਤੇ ਫਿਰ ਅਸੀਂ ਜੋਗੇ ਵਾਲੇ ਸਟੇਸ਼ਨ 'ਤੇ ਪਹੁੰਚੇ ਜਿਸ ਵੇਲੇ ਜੰਗਲੇ ਕੋਲ ਗਏ ਨਾ ਉਹ ਜਿਹੜਾ ਬਾਹਰ ਬਾੜ ਹੁੰਦੀ ਹੈ ਇਹ ਗੱਡੀ ਆਈ ਗੱਡੀ ਲਾਸ਼ਾਂ ਨਾਲ ਭਰੀ ਹੋਈ ਅਤੇ ਵਿੱਚੋਂ ਖੂਨ ਇਸ ਤਰ੍ਹਾਂ ਚੱਲੇ ਜਿਵੇਂ ਪਰਨਾਲੇ 'ਚੋਂ ਖੂਨ ਚੱਲਦਾ ਹੈ ਜਾਂ ਜਿਵੇਂ ਨਾ ਗੰਨੇ ਦਾ
रस नहीं बेलना हुंदा ते फिर औरतां दीआं गुत्तां ते उन्हां दे आज़ाए नाज़ुक जिहड़े आ उन्हां दे हार बना के बारियां नाल टंगे होए ते फिर उन्हां नूं जिहड़ा है ना ओह लाशां नूं थले सुट्टण ते ओह पूरा खौफ तक वन टू आल डब्बा हर डब्बा असीं देखिआ उस गड्डी 'च फिर डाक्टर साहब असीं की होणा सी उहदे 'च फिर असीं की बहना सी जिसले ओह सारी वड्डी हो गई सी उहदे 'च इक वी डंडा नहीं सी फिर साढ़े नाल असी जिहड़े उत्थे उहदे चढ़न वास्ते जिन्ने भी खड़ोते सी ना 500-700 हज़ार आदमी असीं जरूर दे जिन्ने बैठे बस फिर असीं अगे चल पए हाँ जी तो मेरा ख्याल है भी मैं हुण तुहानूं 18 दे चले हैं 19, 20, 21, 22 23 असी रहे ते तकरीबन 23 तारीख सी उस दिन असी आखिरी खाना खाधा फिर असी एक ऐसी जगह ऐसी सड़क ते चल गया जिहड़ी फिरोजपुर जांदी सी डायरैक्ट उहदे एक पासे वड्डी नहर सी जिवें कि एक नहरां दो किस्म दीआं हुंदीआं एक नहर हुंदा एक बरसाती नाला हुंदा नहर है नहर हमेशा जमीन दे उत्ते हुंदी है जिहड़ी आपां छीनदे बिल्कुल ਜਿਹੜਾ ਨਾਲਾ ਜਿਹੜਾ ਉਹ ਥੱਲੇ ਹੁੰਦਾ ਉਹਦੇ ਇੱਕ ਪਾਸੇ ਵੱਡੀ ਨਹਿਰ ਸੀ ਇੱਕ ਪਾਸੇ ਛੋਟਾ ਨਾਲਾ ਜਿਹੜਾ ਸਿਰਫ 10 ਫੁੱਟ ਜਾਂ 8 ਫੁੱਟ ਚੌੜਾ ਹੋਣਾ ਹੈ ਜਾਂ 9 ਫੁੱਟ ਚੌੜਾ ਹੋਣਾ ਡੂੰਘਾ ਬਹੁਤ ਤੇ ਬਾਰਿਸ਼ਾਂ ਬੜੀਆਂ ਸੀ ਅੱਛਾ ਜਿਸ ਵੇਲੇ ਅਸੀਂ ਉੱਥੇ ਪਹੁੰਚੇ ਸਾਡਾ ਕਾਫਲਾ ਵਾਲਦ ਸਾਹਿਬ ਦਾ ਅੰਦਾਜ਼ਾ 20,000 ਹੋਊਗਾ ਉਸ ਵੇਲੇ ਕਾਫਲਾ ਮੁਨਜ਼ਮ ਕੀਤਾ ਅੱਗੇ ਵੱਡੇ ਲਾਏ ਪਿੱਛੇ ਲਾਏ ਡਾਂਗਾ ਟੋਟਿਆਂ ਵਾਲੇ ਔਰਤਾਂ ਨੂੰ ਵਿਚਾਲੇ ਕੀਤਾ ਬੱਚਿਆਂ ਨੂੰ ਵਿਚਾਲੇ ਕੀਤਾ ਬੜੇ ਮੁਨਜ਼ਮ ਤਰੀਕੇ ਨਾਲ ਅਸੀਂ ਜਾ ਰਹੇ ਸੀ ਛੋਟੇ ਸਾਨੂੰ ਤੁਰੇ ਜਾਣ ਦਿਓ ਅਸੀਂ ਹੈਡਗੰਡਾ ਸਿੰਘ ਜਾਈਏ ਅਸੀਂ ਬੂਰਕਰ ਜਾਈਏ ਤੁਸੀਂ ਸਾਨੂੰ ਮਾਰ ਕੇ ਕੀ ਲੈਣਾ ਜਿਸ ਵੇਲੇ ਅਸੀਂ ਇੱਕ ਜਗ੍ਹਾ 'ਤੇ ਪਹੁੰਚੇ ਹਾਂ ਪੁਲ ਸੀ ਉੱਥੇ ਉਹਦੇ ਨਾਲ ਦੋ ਪਿੰਡ ਸੀ ਪੱਧਰੀ ਅਤੇ ਸਰਿਆਲੀ ਹੁਣ ਵੀ ਤੁਸੀਂ ਨੈੱਟ 'ਤੇ ਵੇਖ ਸਕਦੇ ਹਾਂ ਪੱਧਰੀ ਅਤੇ ਸਰਿਆਲੀ ਦੋ ਪਿੰਡ ਇਸ ਲਈ ਵੀ ਸਿਚੁਏਟਡ ਐਟ ਦਿਸ ਕੁਐਸਚਨ ਉਹ ਉੱਥੋਂ ਸਿੱਖਾਂ ਨੇ ਜੀ ਅਟੈਕ ਕੀਤਾ ਅੱਗੋਂ ਕੋਈ ਮੁਕਾਬਲਾ ਸ਼ੁਰੂ ਹੋ ਗਿਆ ਫਿਰ ਉਹਨਾਂ ਨੇ ਕਿਹਾ ਵੀ ਇਹ ਤਾਂ ਫਿਰ ਉਹਨਾਂ ਨੇ ਪਿੱਛੋਂ ਹਮਲਾ ਕਰ ਦਿੱਤਾ ਕਿਉਂਕਿ ਉਹਨਾਂ ਦੇ ਪਿੰਡ ਸੀਗੇ ਉੱਥੇ ਉਹਨਾਂ ਦੀ ਨਫ਼ਰੀ ਜ਼ਿਆਦਾ ਸੀਗੀ ਨਾਲੇ ਉਹ ਇਕੱਠੇ ਹੋਏ ਸੀ ਅੱਛਾ ਮਾਰਨ ਵਾਲੇ ਕੌਣ ਸੀ ਚੂੜੇ ਚਮਿਆਰ ਖਟੀਕ ਖੱਲਾਂ ਕੱਟਣ ਕਰਨ ਵਾਲੇ ਬਦਮਾਸ਼ ਸਿੱਖ ਜਿਹੜੇ ਸ਼ਰੀਫ ਜਾਂ ਕੋਈ ਸ਼ਰੀਫ ਨਫਰ ਲੋਕ ਸੀ ਨਾ ਜੀ ਜਿਵੇਂ ਕਈਆਂ ਸਿੱਖਾਂ ਨੇ ਮੈਨੂੰ ਕੱਟ ਆਉਂਦੇ ਆ ਜਾਂ ਕਈਆਂ ਨੇ ਪਨਾਹ ਵੀ ਦਿੱਤੀ ਆ ਕਈਆਂ ਨੇ ਲੁਕੋਇਆ ਬਚਾਇਆ ਵੀ ਹੈ ਉਹ ਬਹੁਤ ਥੋੜ੍ਹੇ ਲੋਕ ਸੀਗੇ ਲੇਕਿਨ ਜ਼ਿਆਦਾ ਮਾਰਨ ਵਾਲੇ ਸਿੱਖ ਹੀ ਸੀਗੇ ਔਰ ਉਹ ਨਿਹੰਗ ਸੀਗੇ ਇੱਕ ਸਿੱਖ ਨੇ ਮੈਨੂੰ ਕਿਹਾ ਵੀ ਨਿਹੰਗ ਸਾਡਾ ਮਜ਼ਹਬੀ ਫਿਰਕਾ ਇਹ ਬੰਦੇ ਨਹੀਂ ਮਾਰਦਾ ਉਹ ਕੋਈ ਕਿੰਨਾ ਲੈਂਦੇ ਹੈਗੇ ਮੂਰਖ ਸੀ ਜਿਨ੍ਹਾਂ ਨੇ ਨਿਹੰਗਾਂ ਦਾ ਲਿਬਾਸ ਪਹਿਨਿਆ ਸੀ ਲੇਕਿਨ ਉਹ ਨਿਹੰਗ ਸੀਗੇ ਜਿਨ੍ਹਾਂ ਨੇ ਸਾਨੂੰ ਮਾਰਿਆ ਅੱਲਾ ਜਾਣੇ ਉਹ ਮੂਰਖ ਸੀ ਉਹਨਾਂ ਨੇ ਲਿਬਾਸ ਪਹਿਨਿਆ ਸੀ ਪਿੱਛੋਂ ਹਮਲਾ ਹੋ ਗਿਆ ਅੱਛਾ ਜੀ ਫਿਰ ਵਿਚਾਲੇ ਹੋ ਗਿਆ ਫਿਰ ਭਗਦੜ ਮੱਚ ਗਈ ਡਾਕਟਰ ਸਾਹਿਬ ਫਿਰ ਅਸੀਂ ਉਹ ਖੱਬੇ ਹੱਥੇ ਜਿਹੜੀ ਵੱਡੀ ਨਹਿਰ ਉੱਧਰ ਤਾਂ ਜਾ ਨਹੀਂ ਸੀ ਸਕਦੇ ਗਾਰ ਵੱਡੇ ਸੀ ਕਿਵੇਂ ਪਾਰ ਕਰ ਕਿਉਂਕਿ ਉੱਧਰ ਤਾਂ ਪੁਲ ਸੀ ਪੁਲ 'ਤੇ ਉਹਨਾਂ ਦਾ ਕਬਜ਼ਾ ਸੀ ਦੂਸਰੇ ਵੀ ਅਸੀਂ ਕ੍ਰਾਸ ਵੀ ਕਰੀਏ ਅਤੇ ਅੱਗੋਂ ਪੱਧਰੀ ਸਰਿਆਈ ਉਹਨਾਂ ਦੇ ਪਿੰਡ ਸੀ ਅਤੇ ਸਾਡੇ ਰਾਈਟ ਸਾਈਡ 'ਤੇ ਜਿਹੜਾ ਡੂੰਘਾ ਨਾਲਾ ਸੀ ਇਹਨਾਂ ਦੀ ਉਹੀ ਪਰਾਂ ਸੀ ਉਹੋ ਹੀ ਇੱਕ ਰਾਹ ਸੀਗਾ ਉਹਦੇ ਵਿੱਚ ਲੋਕਾਂ ਨੇ ਛਾਲ ਮਾਰ ਅੱਛਾ ਉਹਦੇ 'ਚ ਵਾਲਾ ਸਾਹਿਬ ਉਤਰੇ ਉਹਨਾਂ ਦੇ ਯਾਨੀ ਜਿਹੜਾ ਨਾ ਨਾਫ ਤੋਂ ਉੱਤੇ ਪਾਣੀ ਸੀ ਅਤੇ ਫਿਰ ਮੇਰੀ ਵਾਲਦਾ ਨੇ ਤੁਹਾਡੇ ਤਾਂ ਕੱਦ ਬਿਲਕੁਲ ਛੋਟੇ ਸੀ ਉਸ ਵੇਲੇ ਅੱਛਾ ਮੈਂ ਤੁਹਾਨੂੰ ਦੱਸਦਾ ਜਿਸ ਵੇਲੇ ਅਸੀਂ ਵੀ ਛਾਲਾਂ ਮਾਰ ਦਿੱਤੀਆਂ ਨਾ ਉੱਤੇ ਤਾਂ ਮੇਰੇ ਪੈਰ ਨੇ ਤਲੇ ਲੱਗੇ ਅਤੇ ਮੈਂ ਵਾਲਦ ਸਾਹਿਬ ਲਾਇਆ ਕਮੀਜ਼ ਫੜ ਲਈ ਅਤੇ ਤੁਸੀਂ ਬਸ਼ੀਰ ਨੇ ਵੀ ਕਮੀਜ਼ ਫੜ ਲਈ ਅਤੇ ਲੱਤਾਂ ਸਾਡੀਆਂ ਐਂ ਜਿਹੜੀਆਂ ਨਾ ਪਾਣੀ ਦੇ ਬਹਾਓ ਵੱਲ ਨੂੰ ਜਾਣ ਉਹਨਾਂ ਨੇ ਪਹਿਲਾਂ ਤਾਂ ਵਾਲਦਾ ਨੂੰ ਚੱਕ ਕੇ ਬਾਹਰ ਸੁੱਟਿਆ ਫਿਰ ਉਹਨਾਂ ਨੇ ਮੇਰੇ ਛੋਟੇ ਭਾਈ ਬਸ਼ੀਰ ਨੂੰ ਬਾਹੋਂ ਫੜ ਕੇ ਨਾਲੇ ਤੋਂ ਬਾਹਰ ਕੱਢਿਆ ਅਤੇ ਮੇਰਾ ਜਿਹੜਾ ਛੋਟਾ ਭਾਈ ਸੀ ਨਾ 3 ਸਾਲ ਦਾ ਮੁਹੰਮਦ ਹਸਨ ਉਹ ਮੈਂ ਉਹਨੂੰ ਕਾਲੇ ਮੰਗਲੇ ਤਾਂ ਚੱਕ ਕੇ ਲਿਆ ਉਹ ਸਿਰਫ 3 ਸਾਲ ਦਾ ਸੀ ਅੱਗੋਂ ਉਹਨੇ ਕਮੀਜ਼ ਇੱਥੋਂ ਫੜੀ ਸੀ ਐਂ ਅਤੇ ਐਂ ਫੜੀ ਗਈ ਉਹਨੇ ਉਹ ਕਮੀਜ਼ ਨਹੀਂ ਮੇਰੀ ਛੱਡੀ ਨਹੀਂ ਤਾਂ ਨਾਲੇ ਹੀ ਡਿੱਗ ਪੈਣਾ ਸੀ ਅੱਛਾ ਉਸ ਨਾਲੇ 'ਚ ਮੇਰੀਆਂ 3 ਕਜ਼ਨਾਂ ਡੁੱਬ ਕੇ ਮਰ ਗਈਆਂ ਉੱਥੇ ਇਕੱਠੇ ਹੋ ਗਏ ਸੀ ਤੇ ਨਹੀਂ ਜੀ ਉਹਨੇ ਵੀ ਛਾਲ ਮਾਰੀ ਉਹ ਮੇਰੀ ਤਾਈ ਨੇ ਵੀ ਮਾਰੀ ਉਹ ਕੁੜੀਆਂ ਛੋਟੀਆਂ ਸੀ ਉਹਨਾਂ ਨੂੰ ਸੰਭਾਲ ਨਹੀਂ ਸਕਿਆ ਕਿਸੇ ਨੇ ਪਾਰ ਕੱਢਿਆ ਨਹੀਂ ਉਹ ਡੁੱਬ ਗਈਆਂ ਇੱਕ ਤਾਏ ਸਕੇ ਨੇ 2 ਲੜਕੇ ਉਹਨਾਂ ਦਾ ਇੱਕ ਦਾ ਨਾਂ ਅਨੈਕ ਸੀ ਇੱਕ ਦਾ ਸਾਦਕ ਸੀ ਅੱਲਾ ਜਾਣੇ ਉਹ ਨਹਿਰ 'ਚ ਡੁੱਬ ਗਏ ਜਾਂ ਕਿਸੇ ਨੇ ਕਤਲ ਕਰਤੇ ਜਾਂ ਉਹ ਬਾਜ ਗਏ ਇਹ 5 ਬੱਚੇ ਸਾਡੇ ਉੱਥੇ
नहीं लभे, पर असी डॉक्टर साहब वो नाला क्रॉस कर लिया, नाला क्रॉस करके फिर असी कि महफूज सी अगो, फिर उठे भी दो आदमी खड़े, उठे भी खड़े है, किसी को बंदूक है, किसी को नेजा है, किसी को मर्चा है, तो असी कदे किसी च बच्चे च लुक गए, खूडे च बच्चे, कदे किसी कमार च वड़ गए, कदे किसी चरी च वड़ गए, कदे किसी पठियां दे च वड़ गए, इस तरह कदे सरां दे बूझां च वड़ गए, कदे किसी नीवी थान दे टोए च लुक गए, इस तरह लुकते फिरन। तो एक जगह ते फिर जाके जिसले सारियां पडांग हां मुक गईयां ना, तो उठे उन्होंने एक बच्चा फड़िया, मेरा ख्याल 12-13 साल का, उन्होंने लम्मा पाया गोडे से रख के हिकटे, तो उन्होंने जिबा कर। उसने मेरी माँ कहन लगी मेरे वाल साहब में भी भजो, जे तुसी बच गए तो साड़ी भी कोई बचन की उम्मीद है, तो जे तुसी इत्थे थोनू कतल करता तो इन्हें न्याण तो मैनू किने सामना। उन्हें वाल साहब ने कहा भी तुसी नस जाओ, जानना भी साड़ी खातरी चले जाओ। वाल साहब नस गए। मेरा छोटो भाई से बशीर, वे बशीर तू भी चला जाओ, चला गया। मैं हूँ उत्ते खड़ोता, बाल साहब एड्डी दूर चले होने, जिम्मे कि किन्नी दूर किला क दूर गए होने, मैं हूँ तो दबदब वह इधर मैं उधर बई तुरे जाते हैं, तो वह भी थोड़ी देर ही होर दिसने सी, अगों कोई सरकंडे कोई ऐसा बूझे कोई झाड़ियाँ आ जाने सी, उन्होंने भी लुक जाना सी, तो पता नहीं सी लगना वो कितने गए। मैं उठो ना जी, मेरे जमीर ने ना मेरी रूह ने मेरी जहन माँ तो जुदा नहीं होना, उठ चला गया माँ को। वे तू क्यों आया है वे नजीर भाई, भज जा वे जिधर बशीर गया, भज जा तू भी अपने अबे मगर भज जा। मैं नहीं आई उन्हें ना, मैं कहना मैंने समाज कहीं भी गई, मैं ना माँ है ना आखी जा भी आप ज्यादा मारी जाना है ना, जिससे तू मरी से उठे भी जाके मरना ही है ना उठे, और बच्चा भी तो उठे से बाकार ही रिटर्न। हाँ उठे फिर एक होर वाक्य देखा कि नौजवान लड़की सी, तो उन्होंने सिख कहने लगा भी कुड़ी जब है, कहने की वे वीरा वे भरावा वे मेरे आ कुटी मुठली केड़ा वीर कि भरा चल कुटी मुठली बैठ मेरी कुड़ी से, वो बैठे ना 13 साल की होनी है उस तो मैं पता ही नहीं होंगे सोनी की होंगी बालक की होंगी नबालक की होंगी आप नबालक बच्चे से असं उन्होंने कुड़ी चक के घोड़ी कुड़ी से बाया उपल फट डिग पी उस पास जाके फिर बाया उपले पास डिग पी तीन चार बजे इदा हुई है अखीर जी उन्हें वो गुट फड़ी कुड़ी से चढ़िया तो कुड़ी भजा जिस मेरा ख्याल है वो चीखती चूखती गई जिस मर गई वो गुट चलती। अच्छा फिर एक होर वाकया वो मेरे एक दोस्त ने सुनाया इतने, मैं उसका नाम नहीं लेना चाहता, कहता भी मैं मेरी माँ तो मैं अभी तुरे आते सी, मैं 5 साल का सी, तो मेरी माँ को फड़िया तो मैं मां पड़ के आया सुटिया तो मेरी माँ लै गया। मेरी माँ वेरी तो उन्होंने तुई ले जाते सी अल्लाह जाने जिंदी लै गया कि रात मर गई। जो मैं माँ को चला गया तो मैं उन्हें आखे ना मुड़िया, तो कह लगे लाइन बनाओ, बिच को 5-4 बुढ़िया सी, बिच को बंदे सी, कोई एक को बंदूक सी, एक ने वो बंदूक जी इतना इतने मेरे दो बजे सच मारी वो वो इतने आवट जी लड़क दिया। अच्छा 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 हाँ है है जैसे कम है दो है है नज़र आ रहे हैं बिल्कुल। ये पापा के जख्म तो नहीं हुआ, मार फिस गया उड़ूंडा ही फिसया हुआ। बहरहाल कतार बनाओ, कतार बना ली, असी क्या भी खबर आने फायर मारन गए तो तलवार ना वढ़न गए। उस एक सिचुएशन कुदरती ऐसी पैदा हो गई जी साडे फेवर च गई कि जेडे काफ़ी वड्डे टुके गए थे तो गठड़िया तो लोग जेबा फरोनिया शुरू करती, गठड़िया फरोनिया शुरू करती, वो जिन्होंने सानू मारना सी ना उन्होंने कहा भी ये सारे जेबा फुल जाते असी बंडे मारते हैं। वो मेरे ना आबे दमदम की एक कुप्पी सी, उस कुप्पिया च होंगे जी टीन दिया कुप्पिया च पानी, उन्हें ऐ बरछा मारे कुप्पी फट गई, कहता बम बम मैं क्या पानी है आबे दमदम। फिर मेरी माँ को कुछ पैसे वो भी फिर जाना रोटी कर लग पे, जो हथ खड़ोते ना उन्होंने जेबा फुलन लग पे,
मेरी माँ की भी जेब फुलनी थी, उन्हें वो जड़े कुछ जड़े उसको 50-100-200 रुपया थी वो उन्हें खिला के चढ़ दिता। वो पैसे चुगन लग पे, मैं मेरी माँ भज पे, कोई किधर न भज गया, कोई किधर न भज गया, अभी वो सारे बंदे ही बच गए। लेकिन यही नहीं पता कोई किधर न गया, मैं तो मेरी माँ थी भजे गए। जिस वे अगे गए तो एक होर सूआ जहा छोटी जी नहर आई, नाला नहीं सी, नहर ही सी, उठे उस वे कोई छाला टाइम इशा हो गई। हाँ, इशा का टाइम और यह मेरा ख्याल है 24 तारीख 24 अगस्त हो गया। हम 24 अगस्त 23 तारीख असी आखिरी खाना खाधा, तो 23 तारीख की शाम को नहीं खाधा, 24 तारीख में कुछ नहीं खाधा। फिर असी जी उठो, फिर वाला साहब भी निकले उन्होंने बूझा चो, फिर असी मिल गए, उठे असी 20 बंदे कट्ठे हुए उस काफले चो, 20 बंदे 20,000 चो 20 रह गए सिर्फ, बस उस पास 20 निकले, कोई इधर निकले, बच गया कोई, 20 इधर निकले, टोलियां बन गई कोई, यानी उस साइड चो असी 20 बंदे आपा भी हुण की करिए। असी टुरे गए ते अगे एक साडे लफड़ टोबा बोलदे, पता नहीं इधर बोलदे कि नहीं, हां पिंडा में चोपे नसिंदा पेन सुनिंदा मोंगा, उरले पासे ढाल सुनिंदी, परले पासे टोबा, टोबा होंगे एक कुदरती गहरी जगह, पानी जिथे, हाँ खटान नहीं, एक तो खटान होंगे ना, तो टोबा मीनस के ऐसी कुदरती नीवी जगह जिथे ना बारिश का पानी जाके से फिर वो सरकंडा वगैरह या होर फसल हो जाए। उठे एक टोबा सानू मिल गया, अभी 20 बंदे उड़े जो उड़े जी पनाह ले ली। 12 बज गए 11 बज गए मेरी एक कजन सी बरकते बीबी वह ना सी, उन्होंने बची हुई उठे, उस मेरे ताए का ना सी दुल्ला अब्दुल्ला, बुढ़िया ने पर्दा पुर्दा किया, अल्लाह ने उन्होंने काकी दिती, ली हूँ की करिए। 2 बजे फिर असी फैसला किया भी हूँ आप टोबे चो निकलिए, हूँ आप टोबे चो निकलिए। उठू हैड गंडा सिंह 12 मील उस टोबे तो हैड गंडा सिंह सिर्फ 12 माइल 12 मील तो आप हूँ नेरे नेरे जे जा सकते निकलिए। असी फिर उतों निकले तो वो पाए मेरे ने उस धी ने जिन्हों बचाया तो उन्होंने इतने बनया, तो वो जी दोती हुई उन्होंने बचाले रखिया, तो 12 मील उस धी ने चक के लिया हैड गंडा सिंह। तुम वह अंदाजा करो, सुनवाई का करो, तो वो सुनया भी इतने काड़े कारखाने के बच्चे आबाद थी, वो बरकते बीबी मर गई बाद च, फिर तकसी के रिश्तेदारा नाल ही राबता नहीं रहा, यानी उन्होंने ही राबता रहा जो बहुत करीबी सी जिन्होंने फिर रिश्ता हो गया, तो जो दूर के रिश्तेदार से ना जी उन्होंने फिर कुछ खिलर पुलर गए, सारे खिलर पुलर गए। असी रात में ही चल पे, चलते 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 रस्ते च एक थाना आया, उठे वालद साहब को उन्होंने तलवार भी ले ली, साड़ी बकरी सी नाल नाल भजी है उसकी, वो उठे जी इनिया लाशा, तो रात का 2 बजे के टाइम भी पैर कितने रख लो, भी किसी के पेट से, किसी के ढिड से, किसी के मूँह से, किसी के लगते ना आवे, तो पैर जमीन पर आवे, कोई जमीन खाली मिले ना, इनिया लाशा भी। और तकरीबन 1-2 मील ऐसी कैफियत सी, तो फिर वो दसो बकरी किवें नाल नाल तुरी आई थी, वो जी अल्लाह जाने। अच्छा, मैं हैरान है। अच्छा, करो चली जिते अठी नहर ची और नाले च छाला मारियां, वो नाल नाल ही रही है। अच्छा, अठी उड़ी चाह पींदे सी धर्मकोट। अच्छा, ते वो अल्लाह ना ओदा रस्सा ना कुछ नाल ताडे, ना रस्सी ना कुछ, वो उन्होंने ना जी उठे ताने फल ली। अच्छा, चलो नहीं तो वो जरा छोटा, वो भी समझ लो ताडा छेवां जी सी नाल, वो जी जरा छोटा भाई जी ना शीर खान 3 साल का, उड़ा दूध पींदा सी, वो भी गया। 23 तारीख की रोटी खाधी है जी, तो 24 गुजर गया, 25 आ गई, 25 भी रोटी कोई नहीं, तो सानू कि पैर रखने जगह ना मिले, भी हूँ कितने रखी है, तो जिसले पैर तह चकी ना, तो वह गारे नाल बड़िया हो, तो गारा सुरख, गारा सुरख, कुछ तो बारिश का पानी, कुछ शहीदों का लहू, तो वह ऐसा गारा, तो फिर बड़ी मुश्किल ना जी डॉक्टर साहब असी वो जगह पूर की। फिर असी उस बंद ते पहुँच गए, जिहड़ा अपने दरिया के नाल नाल फारसी बंद होंदा है,
ਉਹਦੇ 'ਤੇ ਚੱਲਦੇ ਚੱਲਦੇ ਉਹ ਬੱਚਾ ਜਿਹੜਾ ਛੋਟਾ ਸੀਗਾ ਮੇਰਾ ਭਾਈ ਤਿੰਨ ਸਾਲ ਦਾ ਉਹ ਭੁੱਖ ਨਾਲ ਤੜਫੇ ਬੱਕਰੀ ਪਿੱਛੇ ਲੈ ਲਈ ਬੱਕਰੀ ਪਿੱਛੇ ਲੈ ਲਈ ਇੱਕ ਚੂੜਾ ਫਿਰਦਾ ਸੀ ਉਹਦੇ ਕੋਲ ਗੁੜ ਸੀਗਾ ਅੱਬਾ ਜੀ ਨੇ ਕਿਹਾ ਉਹਨੂੰ ਚੂੜੇ ਨੂੰ ਇੰਨਾ ਗੁੜ ਦੇ ਦਿਆ ਮੁਸ ਲਿਆ ਤੇ ਇਹਨੂੰ ਗੁੜ ਦੇ ਦੇ ਬਹਰਾਲ ਜੀ ਫਿਰ ਅਸੀਂ ਚੱਲਦੇ ਚੱਲਦੇ ਨਾ ਡਾਕਟਰ ਸਾਹਿਬ ਹੈੱਡ ਗੰਡਾ ਸਿੰਘ ਦੇ ਪੁਲ 'ਤੇ ਪਹੁੰਚ ਗਏ ਉੱਥੇ ਇੰਨਾ ਰਸ਼ ਵੀ ਪੁਲ 'ਤੇ ਚੜ੍ਹਨ ਦਾ ਮਤਲਬ ਇਹ ਸੀ ਵੀ ਜਿਵੇਂ ਨਾ ਰੇਲਵੇ ਟ੍ਰੇਨ ਦੇ ਤਾਂ ਬੰਦਾ ਛੱਤ 'ਤੇ ਬਹਿ ਜਾਂਦਾ ਵੀ ਪੁਲ ਦੀ ਕਿਹੜੀ ਛੱਤ ਸੀ ਜਿਹਦੇ 'ਤੇ ਬਵੇ ਇੰਨਾ ਰਸ਼ ਬਹਰਾਲ ਅਸੀਂ ਵੀ ਉਸ ਰਸ਼ ਦੇ ਵਿੱਚ ਸ਼ਾਮਿਲ ਹੋ ਗਏ ਅਤੇ ਉਹਦੇ ਵਾਸਤੇ ਜਿਹੜਾ ਨਾ ਜੀ ਜਿਹੜੇ ਪੁਲ 'ਤੇ ਲੋਕ 'ਚ ਐਂ ਪੈਰ ਘੜੀਸ ਕੇ ਵੀ ਇਹ ਸਪੀਡ ਸੀ ਉੱਥੇ ਵੀ ਯਾਨੀ ਕੋਈ ਕਦਮ ਚੱਕ ਕੇ ਪੈਰ ਨਹੀਂ ਸੀ ਰੱਖਦਾ ਹੈੱਡ ਗੰਡਾ ਸਿੰਘ ਉਰਲੇ ਪਾਸੇ ਫਿਰੋਜ਼ਪੁਰ ਹੈ ਇੰਡੀਆ ਪਰਲੇ ਪਾਸੇ ਪਾਕਿਸਤਾਨ ਹੈ ਉੱਥੇ ਇੰਨਾ ਰਸ਼ ਸੀ ਕਿ ਵੀ ਕੋਈ ਕਦਮ ਚੱਕ ਕੇ ਅੱਗੇ ਨਹੀਂ ਸੀ ਰੱਖਦਾ ਘੜੀਸ ਕੇ ਲੇਕਿਨ ਜਿਹੜਾ ਪੁਲ 'ਤੇ ਚੜ੍ਹ ਗਿਆ ਉਹ ਸਮਝ ਲਓ ਵੀ ਬਚ ਗਿਆ ਵੀ ਮੈਂ ਪਾਕਿਸਤਾਨ ਚਲਾ ਗਿਆ ਹੁਣ ਜਿਹੜਾ ਸਾਰਿਆਂ ਤੋਂ ਮਿਜ਼ਰੇਬਲ ਕੰਡੀਸ਼ਨ ਵਾਲਾ ਵਾਕਿਆ ਨਾ ਉਹ ਇੱਥੇ ਲਾਸਟ ਆਉਂਦਾ ਹੈ ਆਖਰੀ ਜਿਹੜੀ ਹੌਲਨਾਕ ਵਾਕਿਆ ਦੇਖਿਆ ਵੀ ਜਿਹੜੇ ਕੁਛ ਲੋਕ ਨਾਲ ਰੇਲਵੇ ਦਾ ਪੁਲ ਸੀ ਉਹਦੇ 'ਤੇ ਚੜ੍ਹ ਗਏ ਇਹ ਤਾਂ ਸੀ ਨਾ ਰੋਡ ਅਤੇ ਨਾਲ ਪੁਲਾਂ ਦੇ ਨਾਲ ਜਿਵੇਂ ਐਚ ਨਿਊਟ ਹੈ ਰੇਲਵੇ ਲਾਈਨ ਵੀ ਜਾਂਦੀ ਹੈ ਆ ਵੀ ਚਲੋ ਇਹਦੇ ਤੋਂ ਕ੍ਰਾਸ ਕਰ ਲੈਂਦੇ ਇਹਦੇ ਤੋਂ ਉਹ ਵੀ ਭਰ ਗਈ ਇਹ ਨਹੀਂ ਭਰ ਗਈ ਉਹ ਵੀ ਭਰ ਗਈ ਇੱਧਰੋਂ ਨਾ ਜੀ ਅਸੀਂ ਅਜੇ ਸੈਂਟਰ 'ਚ ਗਏ ਹੋਵਾਂਗੇ ਤਾਂ ਕਸੂਰ ਵੱਲੋਂ ਗੱਡੀ ਆਈ ਹੈ ਸਿੱਖਾਂ ਦੀ ਤੁਸੀਂ ਪੁਲ 'ਤੇ ਸੀ ਪੁਲ 'ਤੇ ਤੁਸੀਂ ਉਹ ਮੰਜ਼ਰ ਹੁਣ ਦੇਖ ਰਹੇ ਟਰੈਕ ਦੇਖਿਆ ਦੇਖਿਆ ਹਾਈ ਟੱਟ ਨੂੰ ਦੱਸਦਾ ਕਿ ਵੀ ਮੈਨੂੰ ਅਲਫਾਜ਼ ਨਹੀਂ ਮਿਲਦੇ ਵੀ ਮੈਂ ਤੁਹਾਨੂੰ ਉਹ ਦਰਦਨਾਕ ਉਹ ਹੈਬਟਨਾਕ ਉਹ ਹੌਲਨਾਕ ਵਾਕਿਆ ਦੱਸਾਂ ਉਹ ਫਿਰ ਜਿਹਦੇ ਜਿਹੜੇ ਸੀ ਨਾ ਕੋਈ ਲਮਕ ਗਏ ਕੋਈ ਡਰ ਜਾ ਨੇ ਛਾਲ ਮਾਰਤੀ ਉਹ ਡੁੱਬ ਗਏ ਬਾਕੀ ਕੱਟੇ ਗਏ ਸਭ ਕੱਟੇ ਗਏ ਇੱਕ ਉਹ ਐਂ ਥੋੜ੍ਹਾ ਜਿਹਾ ਉਹ ਬੇਜਦਾਰਾਂ ਦੇ ਦੇਖੋ ਉਹਨੂੰ ਜਗ੍ਹਾ ਹੁੰਦੀ ਹੈ ਨਾ ਉੱਥੇ ਕੋਈ ਲੋਕ ਹੋ ਗਏ ਤਾਂ ਉਹ ਬਚ ਗਏ ਇਹ ਆਖਰੀ ਕੱਟ ਲਿਆਉਂਦੇ ਬਾਜੀ ਫਿਰ ਅਸੀਂ ਕ੍ਰਾਸ ਕਰੇ ਆਏ ਹਾਂ ਫਿਰ ਬਾਅਦ ਦੇ ਵਿੱਚ ਮੇਰਾ ਇੱਕ ਤਾਏ ਦਾ ਪੁੱਤ ਸੀਗਾ ਕਜ਼ਨ ਉਹਦੇ ਇੱਥੇ ਬੱਚੀ ਵੱਜੀ ਉਹਦੀਆਂ ਆਂਦਰਾਂ ਬਾਹਰ ਆ ਗਈਆਂ ਉਹ ਪਿੱਛੇ ਰਹਿ ਗਏ ਸਾਡੇ ਤੋਂ ਬਾਅਦ ਫਿਰ ਉੱਡਾਂ ਵਾਲਾ ਕਾਫਲਾ ਆਇਆ ਉਹ ਜ਼ਰਾ ਮਹਿਫੂਜ਼ ਆ ਗਏ ਉਹਨਾਂ ਦਾ ਕਾਫਲਾ ਛੋਟਾ ਸੀ ਤੇਜ਼ ਰਫ਼ਤਾਰ ਸੀ ਅਤੇ ਉਹਨਾਂ ਕੋਲ ਹੌਸਲਾ ਸੀ ਅਤੇ ਉਹ ਉਹ ਮਾਰਖੋਰ ਕੌਮ ਹੈ ਉਹ ਤਕਰੀਬਨ ਉਹਨਾਂ ਦਾ ਨੁਕਸਾਨ ਉਹਨਾਂ ਦਾ ਹੀ ਹੋਇਆ ਜਿਹੜੇ ਉਹਨਾਂ ਤੋਂ ਨਿਖੜੇ ਉਹ ਉਸ ਮੇਰੇ ਕਦਮ ਨੂੰ ਚੱਕ ਲਿਆ ਅੱਛਾ ਉਹ ਜ਼ਖਮੀ ਕਜ਼ਨ ਉਹ ਜ਼ਖਮੀ ਉਹਦੀਆਂ ਅੰਦਰੋਂ ਦਾ ਵਿੱਚ ਪਾ ਕੇ ਉਹਨਾਂ ਉੱਤੋਂ ਪਗੜੀ ਬੰਨਤੀ ਉਹ ਜਿਉਂਦਾ ਜਾਗਦਾ ਜਿਉਂਦਾ ਰਿਹਾ ਅਤੇ ਅੱਛਾ ਇੱਧਰ ਆ ਕੇ ਹੁਣ 70-71 ਸਾਲ ਦੀ ਉਮਰ 'ਚ ਫੌਤ ਹੋਇਆ ਉਹ ਇਸ ਤਰੀਕੇ ਨਾਲ ਆ ਗਿਆ ਉੱਥੇ ਜਿਹੜੇ ਅਸੀਂ ਪਹੁੰਚੇ ਨਾ ਜੀ ਅਤੇ ਬਾਲਾ ਸਾਹਿਬ ਦਾ ਭੁੱਖ ਲੱਗੀ 23 ਤਰੀਕ ਦੀ ਰੋਟੀ ਖਾਧੀ 24 ਅਤੇ 25 ਅਤੇ 25 ਦੀ ਮਗਰ ਵੇਲਾ ਉਹ ਯਾਨੀ ਸਾਰੀ ਗੁਜ਼ਰ ਗਿਆ ਕਸੂਰ ਪਹੁੰਚ ਗਏ ਕਸੂਰ ਪਹੁੰਚ ਗਏ ਨਾ ਜੀ ਅਜੇ ਗੰਡਾ ਸਿੰਘ ਤੇ ਪਰਲੇ ਕਿਨਾਰੇ ਤੇ ਕਸੂਰ ਕਿੱਥੇ ਫਿਰ ਕਹਿਣ ਲੱਗੇ ਕਿ ਮੈਂ ਦੇਖਦਾ ਜੇ ਕੋਈ ਇੱਥੇ ਰੋਟੀ ਦਾ ਇੰਤਜ਼ਾਮ ਹੋਇਆ ਤਾਂ ਇਹ ਆਪਣੇ ਨਾਲ ਤਾਂ ਹੁਣ ਐਡੀਆਂ ਰੋਟੀਆਂ ਹੁੰਦੀਆਂ ਬਹੁਤ ਵੱਡੀ ਰੋਟੀ ਚੱਲਦੀ ਹੋਈ ਅਤੇ ਇੱਧਰ ਜਿਹੜੀਆਂ ਨਾ ਰਾਵੀ ਵਾਲਿਆਂ ਦੀ ਐਡੀ ਰੋਟੀ ਹੁੰਦੀ ਉਹ ਨਿਸ਼ਾਨੀ ਜੇ ਪਕਾਈ ਜਾਵੇ ਐਡੀ ਐਡੀ ਰੋਟੀ ਅਤੇ ਉਹ ਵੇਚੀ ਜਾਵੇ ਲੋਕਲ ਮਛਾਣੀ ਸੀ ਉਹ ਅੱਬਾ ਜੀ ਦੇ 3 ਰੋਟੀਆਂ ਲਈਆਂ ਆਨੇ ਆਨੇ ਦੀ ਰੋਟੀ ਇੱਕ ਆਨੇ ਦੀ ਰੋਟੀ ਕੋਈ ਪੈਸੇ ਹੋਣਗੇ ਕੋਲ ਉਹ ਰੋਟੀਆਂ ਲੈ ਕੇ ਆ ਗਏ ਅਤੇ ਹੁਣ ਸਾਲਣ ਸੁਲਣ ਕੋਈ ਨਹੀਂ ਇੱਥੇ ਵੀ ਮਾਜਰ ਬੈਠੇ ਉੱਥੇ ਵੀ ਮਾਜਰ ਬੈਠੇ ਉੱਥੇ ਵੀ ਮਾਜਰ ਬੈਠੇ ਅਤੇ ਇੱਕ ਸਾਡੇ ਕੋਲ ਮਾਜਰ ਸੀ ਉਹਨਾਂ ਕੋਲ ਬਾਲਟੀ ਸੀ ਅਸੀਂ ਕਿਹਾ ਵੀ ਜੇ ਬਾਲਟੀ ਵੇਲੀ ਹੈ ਤਾਂ ਜ਼ਰਾ ਸਾਨੂੰ ਦੇ ਦਿਓ ਉਹਨਾਂ ਨੇ ਦੇਤੀ ਉਹਦੇ 'ਚ ਪਾਣੀ ਪਾਇਆ ਪਾ ਕੇ ਉੱਥੇ ਰੋਟੀਆਂ ਟੱਟੀਆਂ ਉਹ ਤਾਂ ਜੀ ਫੁੱਲ ਗਈਆਂ ਕੁਲੀਆਂ ਹੋ ਗਈਆਂ ਬਸ ਜੀ ਉਹ ਸਾਡਾ ਪਹਿਲਾ ਖਾਣਾ ਸੀ ਜਿਹੜਾ ਉਹ ਨਵੇਂ ਪਾਕਿਸਤਾਨ ਦੇ ਵਿੱਚ ਜਿਹੜਾ ਖਾਧਾ ਬਾਕੀ ਕੱਟੀ ਵੱਢੀ ਹੋਈ ਇੱਥੇ ਇੱਕ ਗਊਸ਼ਾਲਾ 'ਚ ਉਹ ਧੌਣ ਵੱਢ ਉਹਦਾ ਗਲਾ ਕੱਟਿਆ ਸੀਗਾ ਅਤੇ ਉਹ ਬੈਠਾ ਅਜੇ ਕਈ ਲੋਕ ਬਚ ਵੀ ਗਏ ਬਸ ਫਿਰ ਜੀ ਅਸੀਂ ਅਗਲੇ ਦਿਨ ਚੱਲੇ ਹਾਂ ਫਿਰ ਅਸੀਂ ਕਸੂਰ ਚੱਲੇ ਕਸੂਰ ਇਸਲਾਮੀ ਹਾਈ ਸਕੂਲ ਉਹਦੇ ਵਿੱਚ ਕੈਂਪਰੀਕੋਟ 'ਚ ਚਲੇ ਗਏ ਉੱਥੇ ਫਿਰ ਜਿਹੜਾ ਹਰ ਕਿਸੇ ਨੂੰ ਇਜਾਜ਼ਤ ਸੀ
ਟ੍ਰੇਨ 'ਚ ਪਾਓ, ਬਰਾਂਡੇ 'ਚ ਪਾਓ, ਵਿਹੜੇ 'ਚ ਪਾਓ, ਸੜਕ 'ਤੇ ਪਾਓ, ਰਾਸ਼ਨ ਚੱਲਦਾ ਸੀ। ਜਾਓ ਜਾ ਕੇ ਦਾਲ ਲੈ ਆਓ, ਵੱਡੇ ਵੱਡੇ ਕੜਾਹੇ ਜਿਹਨਾਂ 'ਤੇ ਗੁੜ ਕੱਢਦੇ ਆ, ਅਤੇ ਵੱਡੇ ਦੇਗਾਂ ਨਹੀਂ ਕੜਾਹਿਆਂ ਜੀ, ਸਾਰਿਆਂ ਨੂੰ ਪੱਕੀ ਜਾਂਦਾ, ਦਾਲ ਪੱਕੀ ਜਾਂਦੀ ਹੈ, ਗੋਸ਼ਤ ਪੱਕੀ ਜਾਂਦਾ। ਉੱਥੋਂ ਜੀ ਫਿਰ ਮਾਜਰਾ ਨੂੰ ਖਾਣਾ ਮਿਲਦਾ ਸੀ। ਉੱਥੇ ਫਿਰ ਅਸੀਂ ਇੱਕ ਦੋ ਚਾਰ ਦਿਨ ਰਹੇ, ਫਿਰ ਅਸੀਂ ਲਾਹੌਰ ਆ ਗਏ ਰੇਲਵੇ ਸਟੇਸ਼ਨ 'ਤੇ। ਗੁਲਾਮ ਰਸੂਲ ਮੇਰ ਸੀਗਾ ਉਸ ਵੇਲੇ ਡਾਇਰੈਕਟਰ ਪਬਲਿਕ ਇੰਸਟਰਕਸ਼ਨ, ਰਾਈਟਰ ਜਿਹੜਾ ਸੀ ਡਾਕਟਰ ਗੁਲਾਮ ਰਸੂਲ ਮੇਰ, ਹਾਂ ਪਤਾ ਨਹੀਂ ਉਹ ਰਾਈਟਰ ਸੀ, ਉਹ ਸੀ ਡਾਇਰੈਕਟਰ ਪਬਲਿਕ ਇੰਸਟਰਕਸ਼ਨ। ਉਹਦੇ ਕੋਲ ਵਾਲਦ ਸਾਹਿਬ ਗਏ, ਉਹ ਵੇਖ ਕੇ ਕਹਿੰਦੇ ਗੁਲਜ਼ਾਰ ਅਮਨ ਤੇਰਾ ਇਹ ਹਾਲ। ਵਾਲਦ ਸਾਹਿਬ ਮਸ਼ਹੂਰ ਮਾਸਟਰ ਸੀ, ਕਹਿਣ ਲੱਗੇ ਕੀ ਗੱਲ, ਕਹਿਣ ਲੱਗੇ ਵੀ ਮੈਂ ਮੈਨੂੰ ਕਿਤੇ ਲਾਓ। ਉਹ ਕਹਿੰਦਾ ਮੈਂ ਲਾਹੌਰ ਲਾ ਦਿੰਦਾ ਤੁਹਾਨੂੰ। ਕਹਿਣ ਲੱਗੇ ਨਹੀਂ ਲਾਹੌਰ ਨਹੀਂ, ਮੈਂ ਰਿਲਾ ਮਿੰਟ ਕੁੰਡੀ 'ਚ ਬਹਿਣਾ। ਅੱਛਾ, ਇਹਦੀ ਕੀ ਵਜ੍ਹਾ ਸੀ? ਇਹ ਤਾਂ ਉਹ ਬਿਹਤਰ ਸਮਝੇ ਹੋਣਗੇ। ਵੈਸੇ ਜਿਹੜਾ ਡਿਸਟ੍ਰਿਕਟ ਮਿੰਟ ਕੁੰਡੀ ਹੈ ਨਾ, ਇਹ ਅਰਥਕੁਏਕ ਰੇਂਜ 'ਚੋਂ ਵੀ ਬਾਹਰ ਹੈ। ਉਹ ਖੌਫ ਜਿਹੜਾ ਸੀ ਤਾਂ ਨਹੀਂ, ਮੈਂ ਵੈਸੇ ਜਿਹੜੀ ਬਾਹਰ ਦੀ ਤਹਿਕੀਕ ਤੋਂ ਪਤਾ ਲੱਗਾ ਵੀ ਕਿਸੇ ਕਿਸਮ ਦੇ ਸੈਲਾਬ ਤੋਂ ਵੀ ਬਾਹਰ ਹੈ, ਅਤੇ ਫਿਰ ਇੰਨਾ ਫਰਟਾਈਲ ਕੋਈ ਜਗ੍ਹਾ ਹੋਰ ਹੈ ਵੀ ਨਹੀਂ। ਗੁਜਰਾਲਾ ਸ਼ੇਖੂਪੁਰਾ ਬੜੇ ਦਰਖੇਰ, ਬੜਾ ਚਾਵਲ ਖੇਤਾਂ 'ਚੋਂ ਖੁਸ਼ਬੂ ਆਉਂਦਾ। ਲੇਕਿਨ ਜਿਹੜਾ ਨਾ ਜੀ ਆ ਮੀਆਂ ਚੰਨੂ, ਚੀਚਾ ਵਟਨੀ, ਖਾਨੇਵਾਲ, ਸਾਹੀਵਾਲ, ਮਿੰਟੂ ਮਰੀ ਜਾਂ ਫੈਸਲਾਬਾਦ ਦਾ ਕੁਛ ਇਲਾਕਾ, ਇਹੋ ਜਿਹੀ ਜ਼ਮੀਨ ਜਿਹੜੀ ਹੈ ਨਾ ਜੀ, ਇਹ ਰੂਏ ਜ਼ਮੀਨ 'ਤੇ ਹੈ ਨਹੀਂ। ਸਹੀ ਗੱਲ, ਨੈਲ ਦੇ ਨੀਲ ਦੇ ਦਾਲ 'ਤੇ ਤਾਂ ਹੈ ਨਹੀਂ, ਹਾਂਜੀ ਅਮੈਰੀਕਾ ਬਰਤਾਨੀਆ 'ਚ ਹੈ ਨਹੀਂ। ਬਹਰਹਾਲ ਵਾਲਦ ਸਾਹਿਬ ਨੇ ਫਿਰ ਕਹਿਣ ਲੱਗੇ ਠੀਕ ਹੈ, ਤੁਸੀਂ ਉੱਥੇ ਜਿਹੜਾ ਨਾ ਆ ਮੇਰਾ ਰੁਪਾ ਲੈ ਜਾਓ, ਡੀ ਓ ਨੂੰ ਦਿਓ ਅਤੇ ਉਹ ਤੁਹਾਨੂੰ ਉੱਥੇ ਲੈ ਜਾਓ। ਫਿਰ ਜੀ ਅਸੀਂ ਆ ਗਏ ਗੱਡੀ 'ਤੇ ਬਹਿ ਕੇ, ਉਹ ਛੱਕੜੇ 'ਤੇ ਬਹਿ ਕੇ ਗੱਡੀ ਛੱਕੜਾ ਨਮਾ ਹੁੰਦੀ ਹੈ ਸਾਹੀਵਾਲ। ਉੱਥੋਂ ਫਿਰ ਅਸੀਂ ਜਿਹੜਾ ਨਾ ਜੀ ਇਹ ਜੋਗੀ ਚੌਕ ਕੋਲੋਂ ਅਤੇ ਉਹ ਜਿਹੜੀ ਮਾਲ ਮੰਡੀ ਹੈ ਉੱਥੇ ਜਾਣਾ ਸੀ, ਉੱਥੇ ਕੈਂਪ ਲਗਾ ਸੀ। ਜਿਸ ਵੇਲੇ ਉੱਥੇ ਗਏ ਹਾਂ ਨਾ ਜੀ ਡਾਕਟਰ ਸਾਹਿਬ, ਅਤੇ ਮੰਡੀ ਦੇ ਵਿੱਚ ਟੋਏ ਪੱਟੀ ਜਾਣ ਅਤੇ ਬੰਦਿਆਂ ਨੂੰ ਦੱਬੀ ਜਾਣ, ਹਰੇ ਨਾਲ ਲੋਕ ਮਰੀ ਜਾਣ, ਜਿਹੜੀ ਬਾਹਰ ਸੜਕ ਜਾਂਦੀ ਹੈ ਨਾ ਕੋਰਟ ਨੂੰ, ਉਹਦੇ 'ਤੇ ਵੀ ਲਾਸ਼ਾਂ ਲਾਸ਼ਾਂ ਦੱਬੀ ਜਾਂਦੇ, ਜਿਹੜੀ ਕਾਲਜ ਨੂੰ ਜਾਂਦੀ ਹੈ ਉਹਦੇ 'ਤੇ ਵੀ, ਫਿਰ ਪੂਰੀ ਮੰਡੀ ਦੇ ਵਿੱਚ, ਫਿਰ ਪੂਰਾ ਜਿਹੜਾ ਨੰਗਲ ਲੱਭੀ ਹਾਈ ਸਕੂਲ ਹੈ ਉਹਦੇ 'ਚ, ਫਿਰ ਪੂਰਾ ਜਿੱਥੇ ਹੁਣ ਗੌਰਮੈਂਟ ਕਾਲਜ ਆ ਉਹਦੇ ਗਰਾਊਂਡ ਦੇ ਵਿੱਚ ਟੋਏ ਪੱਟ ਪੱਟ ਕੇ ਜਾਂਦਾ, ਮਹਾਜਰ ਮਰੀ ਗਏ ਅਤੇ ਉੱਥੇ ਦਫ਼ਨ। ਯਾਨੀ ਇੱਕ ਉਹ ਕਤਲੋਗਾਰਤ ਦੇ ਨਾਲ ਮਰੇ, ਦੂਸਰੇ ਹੈਗੇ ਹੈਜ਼ੇ ਦੇ ਨਾਲ, ਹੈਜ਼ੇ ਨਾਲ ਮਰੇ। ਮੇਰੀ ਪੁੱਪੀ ਇੱਧਰ ਆ ਕੇ ਫੋਟੋ, ਮੇਰਾ ਪੁੱਪਾ ਹੋਇਆ, ਉਹਨਾਂ ਦਾ ਇੱਕ ਬੇਟਾ ਹੋਇਆ, ਯਾਨੀ ਕਿ ਇਸ ਤਰੀਕੇ ਨਾਲ ਨਾ ਇਹ ਮੇਰਾ ਹਾਲ ਹੈਜ਼ਾ। ਅਤੇ ਫਿਰ ਰਸਤੇ ਦੇ ਵਿੱਚ ਜਿਹੜਾ ਆਲੂਦਾ ਪਾਣੀ ਵਗੈਰਾ ਪੀਂਦੇ ਰਹੇ, ਆਲੂਦਾ ਪਾਣੀ, ਫਿਰ ਭੁੱਖ ਭੁੱਖ, ਫਿਰ ਬੇਵਕਤ ਖਾਣਾ, ਅਤੇ ਫਿਰ ਉਹਦੀ ਵਜ੍ਹਾ ਹੈ ਕਿ ਜ਼ਰਾ ਸੇਮ ਵੀ ਉਦੋਂ ਅਸਰ ਕਰਦਾ ਜਿਸ ਵੇਲੇ ਵੀਕ ਤੋਂ ਤੁਹਾਡੀ ਕੋਟੇ ਮਟਾ ਫਿੱਟ ਨਹੀਂ ਹੁੰਦੀ। ਅਤੇ ਇਸ ਤਰੀਕੇ ਨਾਲ ਹੈਜ਼ੇ ਨਾਲ ਬਹੁਤ ਸਾਰੇ ਲੋਕ ਜਿਹੜੇ ਆਉਂਦਾ ਜੀ ਇੱਧਰ ਆ ਕੇ। ਅੱਬਾ ਜੀ ਕਹਿਣ ਲੱਗੇ ਵੀ ਇੱਥੇ ਆਪਾਂ ਹੁਣ ਜੇ ਬਚ ਕੇ ਆ ਹੀ ਗਏ ਅਤੇ ਇੱਥੇ ਕਿੰਨਾ ਲੈਂਦੇ ਹੈਗੇ ਆ ਵੀ ਆਪਾਂ ਕਿਸੇ ਚੱਕ ਝੱਲੀਏ। ਮੈਨੂੰ ਨਹੀਂ ਸੀ ਪਤਾ ਚੱਕ ਕੀ ਹੁੰਦਾ, ਸਾਡੇ ਵੱਲ ਤਾਂ ਪਿੰਡ ਜਾਂ ਗਾਉਂ ਕਹਿੰਦੇ ਸੀ, ਅਤੇ ਮੈਂ ਤਾਂ ਚੱਕ ਸਮਝਦਾ ਸੀ ਉਹ ਕੁਮਾਰ ਜੀ ਦੇ ਅਤੇ ਭਾਂਡਾ ਬਣਾਉਂਦੇ ਆ ਨਾ ਉਹਨੂੰ ਚੱਕ ਕਹਿੰਦੇ। ਮੈਂ ਕਿਹਾ ਵੀ ਇੱਥੇ ਭਾਂਡੇ ਬਣਾਉਣ ਵਾਲੇ ਚੱਕ ਨੂੰ ਚੱਲਣਾ ਹੈ ਕਿ ਚੱਕ, ਉਹ ਮੈਂ ਅੱਬਾ ਜੀ ਨੂੰ ਪੁੱਛਿਆ ਉਹ ਚੱਕ ਹੀ, ਉਹਨੂੰ ਕਹਿੰਦਾ ਇਹਦੇ ਪਿੰਡ ਨੂੰ ਚੱਕ ਕਹਿੰਦੇ ਆ। ਅੱਛਾ, ਕਿਹੜੇ ਚੱਕ ਨੂੰ ਚੱਲੀਏ ਬਈ, ਜਿਹੜਾ ਕਿਤੇ ਮਾਸੀ ਬੈਠੀ ਹੈ। ਉੱਥੇ ਦੋ ਬੰਦੇ ਗੱਲਾਂ ਕਰੀ ਜਾਣ, ਇੱਕ ਤਾਂ ਦੂਸਰੇ ਬੰਦੇ ਕੋਈ ਨੰਬਰਦਾਰਾ, ਜਦੋਂ ਉਹ ਗੱਲ ਕਰਿਆ ਨਾ ਇੱਕ ਬੰਦਾ ਨਾਲ ਦੇ ਨੂੰ ਕਹੇ ਨੰਬਰਦਾਰ, ਅਤੇ ਨੰਬਰਦਾਰ ਜਦੋਂ ਉਹਦੇ ਨਾਲ ਗੱਲ ਕਰੇ ਉਹ ਕਹੇ ਮਾਸਟਰ ਜੀ। ਅਸੀਂ ਸੁਣਦੇ ਰਹੇ, ਮੇਰੀ ਮਾਂ ਵੀ ਕੋਲ ਕਹਿਣ ਲੱਗੇ ਵੀ ਇਹਨਾਂ 'ਚੋਂ ਇੱਕ ਨੰਬਰਦਾਰ ਹੈ ਅਤੇ ਇੱਕ ਮਾਸਟਰ ਹੈ, ਇੱਕ ਮਾਸਟਰ ਹੈ, ਅਤੇ ਮੈਂ ਇਹਨਾਂ 'ਚੋਂ ਜਾਣਾ, ਤੁਸੀਂ ਇੱਥੇ ਖੜੋਗੇ। ਗਏ ਜਾ ਕੇ ਕਹਿਣ ਲੱਗੇ ਵੀ ਨੰਬਰਦਾਰਾ ਤੂੰ ਕਿਹੜੇ ਪਿੰਡ ਦਾ ਨੰਬਰਦਾਰ ਆ? ਕਹਿੰਦਾ ਮੈਂ 99 ਸਿੱਖ ਸਾਲ ਦਾ। ਅਤੇ ਮਾਸਟਰ ਜੀ ਤੁਸੀਂ ਕਿਹੜੇ ਪਿੰਡ ਦੇ ਮਾਸਟਰ? ਕਹਿੰਦਾ ਮੈਂ ਵੀ 99 ਸਿੱਖ ਸਾਲ ਦਾ। ਅਤੇ ਅੱਬਾ ਜੀ ਕਹਿਣ ਲੱਗੇ ਵੀ ਮੈਂ ਵੀ ਮਾਸਟਰ ਹਾਂ, ਮੈਨੂੰ 4 ਦਿਨ ਪੰਨਾ ਦੇ ਦਿਓ ਵੀ ਮੈਂ ਕੈਂਪ 'ਚ ਗਿਆ ਅਸੀਂ ਤੰਦਰੁਸਤ ਹਾਂ, ਉੱਥੇ ਹੈਜ਼ਾ ਫੈਲਿਆ, ਜੇ ਉੱਧਰੋਂ ਬਚ ਕੇ ਇੱਥੇ ਮਰ ਜਾਵਾਂਗੇ। ਕਹਿੰਦੇ ਵੀ ਸਾਡੇ ਪਿੰਡ 'ਚ ਤਾਂ ਕੋਈ ਥਾਂ ਨਹੀਂ, ਸਾਡਾ ਲੋਕਲਾਂ ਦਾ ਪਿੰਡ ਆ ਸਾਰਾ। ਅੱਬਾ ਜੀ ਕਹਿਣ ਲੱਗੇ ਵੀ ਕੋਈ ਝੂੜਾ, ਕੋਈ ਚਮਿਆਰ, ਕੋਈ ਗੈਰ ਮੁਸਲਿਮ ਤੁਹਾਡੇ ਪਿੰਡ 'ਚੋਂ ਇੱਕ ਵੀ ਨਹੀਂ ਉੱਠਿਆ? ਕਹਿੰਦੇ ਇੱਕ ਸੁਨਿਆਰਾ ਉੱਠਿਆ। ਅੱਬਾ ਜੀ ਕਹਿੰਦੇ ਸਾਨੂੰ ਸੁਨਿਆਰੇ ਦਾ ਮਕਾਨ ਦੇ ਦਿਓ।
चलो ठीक है नंबरदार मन गया। कहिंदा वी जाओ ते मैं ते मास्टरां नूं तां कम है ते जाओ साडा घर है ते बूआ खड़काया जे ते कह जे भी नंबरदार खैर मैंने भेजा ते सानू सुनियारां वाले मकान भुला दिओ। अच्छा लो जी असीं टांगा लिया मैंने नवें सिकसार च पहुँच गए। नंबरदार का घर पुछ गया वड्डा गेट सीगा उठे पहुँच गया बूआ खड़काया भाई मैं इन्ने अच्छे लोग देख के बहुत हैरान हुआ नंबरदार नहीं आई। मां मेरी कहन लगी भी इस तरह से मौजूद है तो बाहर हैदा फैलिया असी पांच जी बच के आ गए तीन न्याण मेरे तो मैं तो सानू नंबरदार ने खैर मोहन ने आख्या सुनियारे वाला मुकाम खोल दियो। वो कहिंदी कोई नहीं मैं खुला दिनी हाँ। मां मेरी गांह लंघ गई तो अब्बा जी मेरे बाहर डेरे से हो जिमें डेरे से हों मंजे टीवी बह गए उस माई ने नया सालन पकाया पकाए दो पासों चुपड़े रोटियां दो पासों चुपड़िया वो पहला खाना घर वाला पहला खाना मिले घर वाला पहला खाना उस नंबरदार ने इन्हें खोया अल्लाह ले जरूरी है तो उन्होंने रहमत करे तो नंबरदार खैर मुमन आ गया शाम मास्टर आ गया असं उ इक्की दिन रहे तो नंबरदार खैर मुमन कहता भी मैं हूँ थोड़ू जान नहीं देना सदर बाजार च दो दुकाना कहो पागपटन बाजार च कहो थोड़ा दो दुकाना अलाट करा दिना मैं इस इलाके का सरकारदार आदमी हाँ उस कमेटी का मैंबर हाँ। भाई कह लगे भी ना मैं लैनी गरी जमीन ना मैं लैनी शहरी जमीन मैं टीचर लगना है मैं हर चीज़ नो पहला कीमती भी है कि मैं आपकी मुलाजमत लैनी। फिर वो गए डीओ को डीओ नूं कहन लगे भी मैनू उठे ला ज़िला मिंटगुमरी च जिथे गफूरला खान लोधी एडी आई है वो कहन लगे वो चीचा बनी कहन लगे भाई चीचा बनी तहसील ला ले ते किथे ला दी है जी वो जिथे कन्वेंस है किड्डी दूर मर्जी मिडल स्कूल हो शहर तो बस आउंदी होवे कहन लगे वो कहां ले बस वो तकसीम तो पहला भी आउंदी सी बस वो कहां ले उन्होंने हेडमास्टरी दा दे देता अपॉइंटमेंट लैटर फिर असी जी कहां ले बंगले आ गए। फिर सानू एक हाटा अलाट हुआ 99-12 रहायश वास्ते वो एक मास्टर खुशी मोहम्मद सी अराई ते सी उधर दा ते लगा सी इधर तो मुहाजर भी सी उहदा रूप फैमिली आई तो उहने ना जी वो हाटा मुहाजरां च रखिया ते आप नूं उहनूं रकबा छोटी 88 रुपया तो आटा भी लिया तो फिर असी ना जी अपना उतो फिर अस 52 दे विच शिफ्ट हो गए। हूँ 52 दे विच साडा अपना एक जी साडे कुकनाल टॉल दे हटे है असी उत्ते रहायश पजीर हैं। वाला साहब हो कहाँ रिटायर होए मैं फिर प्राइवेट BA किया जी प्राइवेट BED किया जी। अच्छा प्राइवेट MA उर्दू किया प्राइवेट MA इस्लाम स्टडीज किया मैं कॉलेज FA पढ़िया और मेरी किसी सब्जेक्ट की भी 3rd division फिर अल्लाह पाक ने मैनू ग्रेड 16 दिता 17 दिता 18 दिता 19 दिता हत्ता कि अल्लाह पाक ने मैनू 20वां ग्रेड भी दिता 20वें ग्रेड च बहुत कम लोग अज भी घट लोगों मिलता। हाँ जी ये मेरी रिटायरमेंट हुई है मेरी माँ बाप दुआवां का नतीजा। अच्छा ये जो सफर ता बड़ा समझ लो कि एक खून का दरिया अग का दरिया पार के करके आए तुसी और फिर अल्लाह ने तुहानू बड़ी कामयाबी दिती इज्जत दिती इलाके च सुनीदा है तुहाड़ा नाम सुनीदा है लोग बड़े मुहब्बत ना प्यार ना इज्जत दे नाल तुहानू याद करदे ने। ते अगर तुसी किसे एक शख्सियत नू एक पर्सनैलिटी नू इहदा क्रैडिट देना होवे ते किहनू दोगे इधर क्रैडिट देना होवे तुहाडी अपनी कामयाबी दा क्रैडिट अगर किसे नू देना है वो तुहाडी जिंदगी दी किहड़ी ऐसी पर्सनैलिटी है जिहनू तुसी कहो कि ਉਹਦੀ ਵਜ੍ਹਾ ਤੋਂ ਮੈਂ ਇੱਥੇ ਪਹੁੰਚਿਆ। ਮੈਂ ਤੁਹਾਨੂੰ ਦੱਸਾਂ ਜੀ ਬਈ ਕੋਈ ਪੱਤਾ ਐਸਾ ਨਹੀਂ ਜਿਹੜਾ ਅੱਲਾਹ ਤਾਲਾ ਦੇ ਅਮਰ ਤੋਂ ਬਗੈਰ ਹਿਲਦਾ ਹੋਵੇ। ਕੋਈ ਜ਼ੀਰੋ ਪ੍ਰੈਗਨੈਂਟ ਐਸੀ ਨਹੀਂ ਜਿਹਦੀ ਪ੍ਰੈਗਨੈਂਸੀ ਦਾ ਅੱਲਾਹ ਪਾਕ ਨੂੰ ਇਲਮ ਨਹੀਂ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਉਹ ਸ਼ਖਸੀਅਤ ਉਹ ਹਸਤੀ ਕਾਦਰੇ ਮਤਲਬ ਖੁਦ ਅੱਲਾਹ ਤਾਲਾ ਦੀ ਜ਼ਾਤ ਹੈ ਜਿਹੜੀ ਸਾਨੂੰ ਬਚਾ ਕੇ ਲੈ ਆਈ। ਦੂਸਰੇ ਹੈ ਕਿ ਅੱਲਾਹ ਪਾਕ ਨੇਕ ਬੰਦਿਆਂ ਦੀ ਵੀ ਸੁਣਦਾ ਗੁਨਾਹਗਾਰਾਂ ਦੀ ਵੀ ਸੁਣਦਾ
ਜੇ ਖਬਰੇ ਮੇਰੀਆਂ ਮਾਂ ਦੀਆਂ ਦੋਵਾਂ ਕਿ ਮੇਰੇ ਬਾਪ ਦੀਆਂ ਦੋਵਾਂ ਕਿ ਮੇਰੇ ਉਹ ਛੋਟੇ ਜਿਹੇ ਮਾਸੂਮ 3 ਸਾਲਾ ਬੱਚੇ ਦੀ ਭੁੱਖ ਜਾਂ ਉਹਦੀਆਂ ਆਹਾਂ ਬਿਤਰ ਸਦਮਤ ਆਹੇ ਮਜ਼ਲੂਮਾਂ ਕਿ ਹੰਗਾਮੇ ਦੁਆ ਕਰਦਨ ਅਜਾਬਤ ਅਜ਼ਰ ਹੈਕ ਬਹਿਰੇ ਇਸਤਕਬਾਲ ਮਿਲ ਗਏ। ਅੱਲਾ ਜਾਣੇ ਉਸ ਮੇਰੀ ਮਜ਼ਲੂਮ ਨਾਨੀ ਦਾ ਸਦਕਾ ਹੈ ਜਾਂ ਉਸ ਮਜ਼ਲੂਮ ਸ਼ਹੀਦ ਮਾਮੇ ਦਾ ਸਦਕਾ ਹੈ ਜਾਂ ਮੇਰੀਆਂ ਮਾਂ ਬਾਪ ਦੀਆਂ ਦੁਆਵਾਂ ਦਾ ਨਤੀਜਾ ਹੈ। ਅਤੇ ਅੱਲਾ ਪਾਕ ਨੇ ਇੱਧਰ ਆ ਕੇ ਹਰ ਦੌਲਤ ਦਿੱਤੀ ਉਹਦਾ ਦਿੱਤਾ ਮੈਂ ਮੇਰੇ 4 ਬੱਚੇ ਹੈ ਬੱਚੀਆਂ 5 ਬੱਚੇ ਆ ਪੰਜਾਂ ਨੂੰ ਹੀ ਮੈਂ ਨਾ ਇੱਥੇ ਪੀਚਾ ਵਰਟੀ 'ਚ ਮੈਂ ਮੁਕਾਰ ਦਿੱਤੇ ਆ ਸਾਰੇ ਆਪਣੇ ਰਾਜਵੀਰ ਆ। ਵੱਡਾ ਬੱਚਾ ਮੇਰਾ ਸਟੇਟ ਬੈਂਕ 'ਚ ਰਿਟਾਇਰ ਹੋਇਆ, ਇੱਕ ਲੈਕਚਰਰ ਹੈ, ਇੱਕ ਰਾਜਨਿਆਰ ਹਾਈ ਸਕੂਲ 'ਚ ਟੀਚਰ ਹੈ, ਇੱਕ ਆਪਣੇ ਕੀ ਉਹਨਾਂ ਕਿਹੜਾ ਕਾਲਜ ਹੈ ਕਾਮਰਸ ਹਾਂ ਟ੍ਰੇਨਿੰਗ ਕਾਲਜ, ਇਹ ਇੱਕ ਜਿਹੜਾ ਇਹ ਓ ਪੀ ਟੀਚਰ ਸੀਗਾ ਇਹਨੂੰ ਅਪੁਆਇੰਟਮੈਂਟ ਨਹੀਂ ਮਿਲੀ, ਇਹਦਾ ਜੀ ਇੱਕ ਇੱਥੇ ਚੱਕੀ ਲਾਈ ਹੈ ਪੈਸੇ ਸੜਕ ਚਲੋ ਜੀ ਆਪਣਾ ਕੰਮ। ਹਾਂਜੀ ਅਤੇ ਇੱਕ 15 ਬਲਾਕ 'ਚ ਇਹਦੇ ਕੋਲ ਕਮਰਸ਼ੀਅਲ ਜਗ੍ਹਾ ਉੱਟਿਆ ਬਿੱਲ ਨਾ ਲਾਇਆ ਰਸ ਵੇਚਣ ਵਾਲਾ, ਇਹ ਮੁਲਾਜ਼ਮ ਨਹੀਂ ਗਾ ਬਾਕੀ ਅੱਲਾ ਦੀ ਰਹਿਮਤ ਹੈ ਬੱਚਿਆਂ। ਮਾਂ ਨੂੰ ਕਿਵੇਂ ਹੁਣ ਯਾਦ ਕਰਦੇ ਆ? ਓਏ ਹੋਏ ਮੈਂ ਕਹਿੰਦਾ ਮੈਂ ਦਰਅਸਲ ਨਾ ਮਾਂ ਤੁਹਾਨੂੰ ਮੈਂ ਦੱਸਾਂ ਜੀ, ਜਿਸ ਵੇਲੇ ਬੰਦੇ ਦੇ ਹੋਸ਼ੋ ਹਵਾਸ ਨਾ ਖਤਮ ਹੋਣ, ਜਿੰਨਾ ਚਿਰ ਹੋਸ਼ੋ ਹਵਾਸ ਨਹੀਂ ਕੋਈ ਜਾਤ ਭੁੱਲਦੀ ਤਾਂ ਮਾਂ ਦੀ ਨਹੀਂ, ਜਿਸ ਵੇਲੇ ਦਿਮਾਗ ਮਾਊਫ ਹੋ ਗਿਆ ਯਾਦਾਸ਼ਤ ਖਤਮ ਹੋ ਗਈ ਉਸ ਵੇਲੇ ਭਾਵਾਂ ਮਾਂ ਭੁੱਲੇ, ਔਰ ਜਿਹਨੂੰ ਮਾਂ ਭੁੱਲ ਗਈ ਉਹਨੂੰ ਖੁਦਾ ਭੁੱਲ ਗਿਆ ਕਿ ਮਾਂ ਬਾਪ ਤੋਂ ਇਲਾਵਾ ਉਹਨਾਂ ਦੀਆਂ ਦੁਆਵਾਂ ਇਹਨਾਂ ਕੋਲ ਮੈਂ ਰਿਹਾ ਕਾਠੀਆਂ ਕੋਲ ਔਰ ਮੈਂ ਬਿਲਕੁਲ ਅਜਨਬੀ ਸੀ ਔਰ ਮੈਂ ਟੀਚਰ ਇਕਬਾਲ ਨਜ਼ਰ ਆਏ ਅਤੇ ਰਹਿੰਦਾ ਇਹਦੇ ਮਾਮੇ ਕੋਲ ਔਰ 5-4 ਵਜੇ ਕੋਲ ਖਾਣਾ ਖਾਧਾ ਅਤੇ ਅੱਜ ਤੱਕ ਨਿਭਾਈ ਜਾ ਰਹੇ ਹਾਂ ਉਸ ਮੁਹੱਬਤ ਨੂੰ ਅੱਜ ਤੱਕ ਵੀ ਨਿਭਾਈ ਜਾ ਰਹੇ ਹਾਂ। ਇਹ ਅੱਲਾ ਪਾਕ ਹੈ ਕਿ ਬਾਅਦ ਦਫ਼ਾ ਜਿਹੜੇ ਇਹ ਰਿਸ਼ਤੇ ਆ ਇਹ ਆਪਣਿਆਂ ਨਾਲੋਂ ਵੀ ਵੱਧ ਜਾਂਦੇ। ਫਿਰ ਮੈਂ ਉਸ ਤੋਂ ਬਾਅਦ ਇੱਕ ਹੋਰ ਹਾਈ ਸਕੂਲ 'ਚ ਗਿਆ ਬੈਸੀ 12 'ਚ, ਉੱਥੇ ਗੁਜਰਾਤੀਆਂ ਕੋਲ ਗਿਆ ਉਹਨਾਂ ਨੇ ਇਹਨੂੰ ਵੀ ਜ਼ਿਆਦਾ ਮੁਹੱਬਤ ਕੀਤੀ। ਲੇਕਿਨ ਇਹ ਹੈ ਕਿ ਜਿਹੜਾ ਜਿਹਦੇ ਵਿੱਚ ਕੋਈ ਗੱਠਸ ਹੋਣ, ਕੋਈ ਨੇਕ ਸੀਰਤ ਹੋਵੇ, ਬਾ ਅਖਲਾਕ ਹੋਵੇ, ਕਿਸੇ ਅੱਖਾਂ 'ਚ ਹਯਾ ਹੋਵੇ, ਕਿਸੇ ਦੇ ਦਿਲ ਦੇ ਵਿੱਚ ਈਮਾਨ ਹੋਵੇ, ਕੋਈ ਖੁਦਾ ਦਾ ਖੌਫ ਹੋਵੇ, ਅੱਲਾ ਮੀਆਂ ਵੀ ਉਹਨੂੰ ਇੱਜ਼ਤ ਦਿੰਦਾ, ਨਹੀਂ ਤਾਂ ਫਿਰ ਲੋਕ ਧੱਕੇ ਖਾਂਦੇ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਮਿਹਰਬਾਨੀ ਕਿ ਤੁਸੀਂ ਸਾਨੂੰ ਟਾਈਮ ਦਿੱਤਾ, ਬੜੀਆਂ ਕੀਮਤੀ ਗੱਲਾਂ ਕੀਤੀਆਂ ਸਾਡੇ ਨਾਲ, ਔਰ ਇਹ ਸਿਰਫ ਗੱਲਾਂ ਹੀ ਨਹੀਂ ਹੁੰਦੀਆਂ, ਇਹ ਉਹ ਸੁੱਚੇ ਔਰ ਸੱਚੇ ਮੋਤੀ ਹੈ ਜਿਹਨੂੰ ਕੋਈ ਵੀ ਬੰਦਾ ਸੁਣ ਕੇ ਆਪਣੀ ਹਯਾਤੀ ਨੂੰ ਜਿਹੜਾ ਹੈ ਉਹ ਇੱਕ ਰਵਸ਼ ਦੇ ਉੱਤੇ ਪਾ ਸਕਦਾ ਹੈ, ਆਪਣੇ ਆਪ ਵਾਸਤੇ ਇੱਕ ਸਿੱਧਾ ਰਸਤਾ ਤਲਾਸ਼ ਕਰ ਸਕਦਾ ਹੈ। ਅਤੇ ਨਾਜ਼ਰੀਨ ਤੁਸੀਂ ਦੇਖਿਆ ਕਿ ਸਾਡੇ ਉਸਤਾਦ ਮੁਹਤਰਮ ਚੌਧਰੀ ਨਜ਼ੀਰ ਅਹਿਮਦ ਸਾਹਿਬ ਜਿਹੜੇ ਨੇ ਉਹਨਾਂ ਨੇ ਕਿੰਨੀ ਕਮਾਲ ਅੰਦਾਜ਼ ਦੇ ਨਾਲ ਆਪਣੀ ਉਸ ਕਹਾਣੀ ਨੂੰ ਬਿਆਨ ਕੀਤਾ ਹੈ, ਆਪਣੇ ਉਸ ਦੁੱਖ ਨੂੰ ਬਿਆਨ ਕੀਤਾ ਹੈ, ਔਰ ਫਿਰ ਦੇਖੋ ਕਿ ਰੱਬ ਨੇ ਉਹਨਾਂ ਨੂੰ ਇੱਕ ਪੂਰਾ ਉਹਦਾ ਸਿਲਾ ਦਿੱਤਾ ਹੈ, ਔਰ ਉਹਦਾ ਉਹ ਕ੍ਰੈਡਿਟ ਜਿਹੜਾ ਹੈ ਉਹ ਆਪਣੀ ਮਾਂ ਨੂੰ ਦਿੰਦੇ ਨੇ ਕਿ ਜੋ ਵੀ ਅੱਜ ਮੈਂ ਹਾਂ, ਜੋ ਵੀ ਅੱਜ ਮੈਨੂੰ ਮਿਲਿਆ ਹੈ, ਤਾਲੀਮੀ ਐਤਬਾਰ ਦੇ ਨਾਲ, ਸਮਾਜੀ ਐਤਬਾਰ ਦੇ ਨਾਲ, ਅਦਬੀ ਐਤਬਾਰ ਦੇ ਨਾਲ, ਇਹ ਮੇਰੀ ਮਾਂ ਦਾ ਨਤੀਜਾ ਹੈ, ਔਰ ਉਹਨਾਂ ਦੀਆਂ ਮਾਂ ਦੀ ਦੁਆਵਾਂ ਦੀ ਵਜ੍ਹਾ ਤੋਂ ਹੋਇਆ। ਮਾਂ ਬਾਪ ਵੀ ਨਾਲ ਸ਼ਾਮਿਲ ਕਰ ਲਓ, ਮਾਂ ਬਾਪ ਦੀਆਂ ਦੁਆਵਾਂ ਦਾ ਨਤੀਜਾ, ਕਿਉਂਕਿ ਬਾਪ ਕੀ ਰਜ਼ਾ ਮੈਂ ਖੁਦਾ ਕੀ ਰਜ਼ਾ ਹੈ। ਫਿਰ ਇਹ ਸੀ ਕਿ ਇਹ ਵੱਡੇ ਸੀ ਦੇ ਆਪਣੇ ਖਾਨਦਾਨ 'ਚੋਂ ਇਕੱਲੇ ਨਹੀਂ, ਫਿਰ ਇਹਨਾਂ ਨੇ ਆਪਣੇ ਸਾਰੇ ਭਾਈਆਂ ਨੂੰ ਜਿਹੜਾ ਉਹ ਤਾਲੀਮ ਦਿਵਾਈ, ਅੱਜ ਇਹਨਾਂ ਦੇ ਭਾਈ, ਇਹਨਾਂ ਦੇ ਭਤੀਜੇ, ਇਹਨਾਂ ਦੇ ਬੇਟੇ ਜਿਹੜੇ ਨੇ ਬੜੇ ਅੱਛੇ ਅਹੁਦਿਆਂ ਦੇ ਉੱਤੇ ਨੇ। ਅਤੇ ਮੈਂ ਕਹਿੰਦਾ ਕਿ ਜ਼ਿੰਦਗੀ ਦਾ ਹਾਸਿਲ ਵੀ ਇਹੀ ਹੈ ਕਿ ਤੁਸੀਂ ਨਾ ਸਿਰਫ ਆਪਣੇ ਵਾਸਤੇ ਬਲਕਿ ਆਪਣੀ ਔਲਾਦ ਵਾਸਤੇ, ਆਪਣੇ ਰਿਸ਼ਤੇਦਾਰਾਂ ਵਾਸਤੇ ਵੀ ਉਹੀ ਸੋਚੋ। ਔਰ ਮਾਸਟਰ ਨਜ਼ੀਰ ਅਹਿਮਦ ਸਾਹਿਬ ਜਿਹੜੇ ਨੇ ਇੱਕ ਬਹੁਤ ਵੱਡੀ ਮਿਸਾਲ ਨੇ ਸਾਡੇ ਸਾਹਮਣੇ, ਐਸੀ ਮਿਸਾਲ ਹੈ ਕਿ ਸਾਡੇ ਸਾਰਿਆਂ ਵਾਸਤੇ ਇੱਕ ਐਸਾ ਰਸਤਾ ਨੇ, ਇਹ ਐਸੀ ਸ਼ਮਾ ਨੇ ਜਿਹਨੂੰ ਵੇਖ ਕੇ ਅਸੀਂ ਆਪਣਾ ਰਸਤਾ ਵੀ ਤਲਾਸ਼ ਕਰ ਸਕਦੇ ਹਾਂ। ਅਤੇ ਬਹੁਤ ਸ਼ੁਕਰੀਆ, ਫਿਰ ਅਸੀਂ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਮਿਲਾਂਗੇ। ਅੱਲਾ ਹਾਫਿਜ਼।